ना ताज रहना ना तख्त रहना, समा रहना ना लुट्टां ते धाड़ियां दा। ना ताज रहना ना तख्त रहना, समा रहना ना लुट्टां ते धाड़ियां दा। ताज बंडा मजदूर दी टोकरी ने, खुरा खोज मिट जाना रजवाड़ियां दा। जदों मजदूर दा सबर बेताब होया, इहदी ताब नूं किसे नहीं रोक सकना। चाल समें दी ठल्ली नहीं जा सकनी, ते इनकलाब नूं किसे नहीं रोक सकना, इनकलाब नूं किसे नहीं रोक सकना। बहुत ही वधिया इन्हां लाइनां दे नाल मैं हाजिर हाँ जी, जगतार सिंह जग्गी। सब तो पहला जस पंजाबी देखण वाले ते पंजाबी माँ बोली नूं प्यार करन वाले प्यारे प्यारे पंजाबियों नूं मेरे वालों हमेशा दी तरह प्यार भरी सत श्री अकाल, नमस्कार, अदाब, सलाम, हैलो हाय, ते नाल दी नाल बहुत बहुत निघा स्वागत अज दे इस लाइव शो दे विच। लाइव शो की गल करिए, अज वीकएंड का आखिरी हैगा प्रोग्राम स्टूडियो दे विचों। कल का प्रोग्राम जिहड़ा सी गुरु घर स्टॉकटन जिहड़ा हैगा उत्थों शाम नूं 5 तों 6 इत्थों दे टाइम 5:30 तों 6:30 तक लाइव करांगे। भाई पिंदरपाल सिंह जी उत्थे आ रहे हैं। मुख दी गल इह है जी वी कल वी तुहाडे दर्शन मिले होणगे टीवी ते, ऐसी गल नहीं, पर अज दी गल करिए, अज दे प्रोग्राम दी गल करिए, तां असीं अज पिंडां दी गल करी दी है, पंजाब दी गल करी दी है। वैसे तां रोज़ ही पंजाब दी गल करी दी है, पंजाबी च गल करी दी है, पंजाबियां नाल गल करी दी है, पंजाबियां दी गल करी दी है, पर अज फ्राइडे खास तौर पर यह हुंदा कि असीं पंजाब दीआं पुरानीआं यादां कई वार ताज़ा करदे, पर अज दा प्रोग्राम थोड़ा जिहा मैं वक्खरा रखण दी कोशिश करूँगा। कारण यह है कि पूरी दुनिया का हाल साड़ी कोशिश हुंदी आ वी तुहानूं दसीए, ते नाल दी नाल भारत का की हाल आ उत्ते वी गलबात करिए। अज वैसे मैं फेसबुक डाकिया हुंदा कोई फनी वीडियो ते फोटोआं तुहाडे नाल सांझियां करी दीआं, ते पर अज वो मैं नहीं लैके आया, उहनूं अज रेस्ट दित्ती है, क्योंकि गल अज थोड़ी जी संजीदा करन दी लोड़ है, थोड़ा सोचण दी लोड़ है, इस करके अज दा प्रोग्राम थोड़ा जिहा वक्खरा होएगा। ते वक्खरा प्रोग्राम करन वास्ते साडे नाल साडे मेहमान जिहड़े जुड़े ने, साडे बहुत पुराने ते प्यारे मित्र आस्ट्रेलिया तों। ऑस्ट्रेलिया की गलबात भी करांगे नाल नाल, जदों असीं ऑस्ट्रेलिया की गलबात करदे हां तां पूरी दुनिया दे विच बैठे पंजाबी जिहड़े हैगे ने उहनां नूं अपने रिश्तेदार दोस्तां मित्रां भैणां भरावां दा सब दा हाल चाल पता लग जांदा है। लंबे समय तो मीडिया दे नाल ने, जानते होंगे अमेरिका दे विच भी लोग चंगी तरह जानते होंगे दोस्त मित्र पंजाबी भैन भरा, क्योंकि अमेरिका दे विच भी पहला रहे ने, पंजाब दे विच भी जानते होंगे। साडे सर्कल की गल करिए, साडे पुराने सर्कल चों ने करमजीत अनमोल, भगवंत मान होना दे उस वेले सर्कल दे साडे हैगे ने, रॉबी बैनीपाल इन्हां दा नाम हैगा, ते राबता मीडिया जिहड़ा एडिलेड आस्ट्रेलिया तों साडे नाल जुड़े ने, उहनां नाल गलबात करदे हां, ते नाल नाल उस तों बाद तुहाडियां कालां सिलसिला भी शुरू करांगे। जी रॉबी जी, सत श्री अकाल, बहुत बहुत स्वागत जी। सत श्री अकाल जी सारयां नूं। मैं अपने स्टूडियो की सैटिंग दे विच लग्गिया सी, तुहाडी कॉल आई ते कहिंदे नी नंगे पैनी भज्जे आ जाणी गल, सो मैनूं थोड़ी वॉइस दी क्वालिटी दी प्रॉब्लम आ रही है मेरे ख्याल दे विच। हाँ, वैसे भी रॉबी साहब जदों भी असीं कदे तुहानूं आवाज़ मारी है ते उही गल हुंदी वी सद्दी होई मित्रां दी पैर जुत्ती ना पावां, ते फिर दूजी गल एक तां इह होगी, चलो इह तां बहुत सारे दोस्त मित्र होणगे, पर उस तों बाद जिहड़ी जानकारी तुसीं दिंदे हो ਉਹ ਇੱਕ ਬਹੁਤ ਵੱਡਾ ਇੱਕ ਲਾਹੇਵੰਦ ਪੁਆਇੰਟ ਹੈਗਾ ਮੇਰੇ ਪ੍ਰੋਗਰਾਮ ਦਾ। ਸੋ ਹੋਰ ਸੁਣਾਓ, ਆਸਟ੍ਰੇਲੀਆ ਦਾ ਕੀ ਹਾਲ ਚਾਲ ਹੈਗਾ? ਆਸਟ੍ਰੇਲੀਆ ਬੜਾ ਵਧੀਆ ਜੀ। ਆਸਟ੍ਰੇਲੀਆ ਇੱਕ ਪੱਖੋਂ ਖੁਸ਼ ਵੀ ਹਾਂ ਕਿ ਇੱਥੋਂ ਦੇ ਸਿਸਟਮ ਨੇ ਬੜੇ ਵਧੀਆ ਤਰੀਕੇ ਨਾਲ ਕੋਵਿਡ ਨੂੰ ਹੈਂਡਲ ਕੀਤਾ, ਪਰ ਦੂਜੇ ਪਾਸੇ ਮਨਾਂ ਦੇ ਵਿੱਚ ਦੁੱਖ ਵੀ ਆ, ਕਿਉਂਕਿ ਜਿੱਦਾਂ ਤੁਸੀਂ ਸ਼ੁਰੂ ਦੇ ਵਿੱਚ ਕਿਹਾ ਕਿ ਪਿੰਡ ਨੂੰ ਅਸੀਂ ਆਪਣੇ ਅੰਦਰੋਂ ਨਹੀਂ ਕੱਢ ਸਕਦੇ, ਅਸੀਂ ਪਿੰਡ ਦੇ ਵਿੱਚੋਂ ਭਾਵੇਂ ਅਸੀਂ ਨਿਕਲ ਕੇ ਆ ਗਏ, ਪਿੰਡ ਸਾਡੇ ਸ਼ਹਿਰ ਗ੍ਰਾਂ ਜਿਹੜੇ ਉਹ ਸਾਡੇ ਅੰਦਰ ਵਸੇ ਹੋਏ ਨੇ ਜੀ। ਉਹੀ ਕਹਾਣੀ ਇੱਥੋਂ ਦੇ ਪੰਜਾਬੀਆਂ ਦੇ ਨਾਲ ਆ। ਬਹੁਤ ਵਾਰੀ ਕੋਸ਼ਿਸ਼ ਵੀ ਕਰੀ ਦੀ ਉਹਨਾਂ ਨੂੰ ਚੈੱਕ ਕਰਨ ਦੀ, ਅੰਦਰੋਂ ਉਹਨਾਂ ਦੇ ਚੁੰਡੀ ਵੱਢਣ ਦੀ ਕਿ ਕੀ ਉਹ ਇੱਥੋਂ ਦੇ ਹੋ ਗਏ ਨੇ। ਜਦੋਂ ਪਤਾ ਲੱਗਦਾ ਕਿ 10 ਸਾਲ 20 ਸਾਲ, ਫਿਰ ਸੋਚੀਦਾ ਕਿ ਆਹ 35 ਸਾਲ ਵਾਲੇ ਨੂੰ ਚੈੱਕ ਕਰਕੇ ਦੇਖ ਲਈਏ ਜਿਹੜਾ 35 ਸਾਲ ਤੋਂ ਇੱਥੇ ਰਹਿੰਦਾ, ਤਾਂ ਉਹਦੇ ਅੰਦਰੋਂ ਵੀ ਜਦੋਂ ਟੱਚ ਕਰੀਦਾ ਤਾਂ ਉਹੀ ਪੇਨ ਉਹੀ ਦਰਦ। ਜਦੋਂ ਉਹ ਆਪਣੇ ਪਿੰਡ 'ਚ ਜਾਂਦਾ, ਭਾਵੇਂ ਪਿੰਡ ਦਾ ਉਹਨੂੰ ਕੋਈ ਨਾ ਜਾਣਦਾ ਹੋਵੇ, ਪਰ ਉਹ ਪਿੰਡ ਨੂੰ ਸਾਰੇ ਨੂੰ ਫਿਰ ਵੀ ਜਾਣਦਾ ਹੁੰਦਾ, ਉਹ ਮਿੱਟੀ ਉਸਨੂੰ ਫਿਰ ਖਿੱਚ ਰਹੀ ਹੁੰਦੀ ਹੈ। ਦੁਖੀ ਨੇ ਜੀ ਮਨ ਬਹੁਤ ਸਾਰੇ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਪੂਰੇ ਦੇ ਵਿੱਚ ਜੋ ਕੋਵਿਡ ਦਾ ਹੋ ਰਿਹਾ ਉਸ ਕਰਕੇ ਮਨ ਜ਼ਰੂਰ ਦੁਖੀ ਨੇ, ਪਰ ਹਾਂ ਸ਼ੁਕਰਗੁਜ਼ਾਰ ਨੇ ਕੁਦਰਤ ਦੇ ਕੇ ਉਹ ਇਸ ਮੁਲਕ ਦੇ ਵਿੱਚ। ਅੱਛਾ ਰੋਬੀ ਜੀ, ਆਪਾਂ ਚਲੋ ਮੇਨ ਗੱਲ 'ਤੇ ਜਾਣ ਤੋਂ ਪਹਿਲਾਂ ਇੱਕ ਹੋਰ ਗੱਲ ਜਿਹੜੀ ਬਹੁਤ ਜ਼ਰੂਰੀ ਮੈਂ ਕਰਨੀ ਚਾਹੁੰਦਾ, ਆਸਟ੍ਰੇਲੀਆ ਦੀ ਗੱਲ ਕਰ ਲਈਏ ਜਾਂ ਅਮਰੀਕਾ ਦੀ, ਕੈਨੇਡਾ ਦੀ ਗੱਲ ਕਰ ਲਈਏ, ਸਾਡੇ ਇੱਥੇ ਅਮਰੀਕਾ ਦੇ ਵਿੱਚ ਵੀ ਤੁਸੀਂ ਵੀ ਇੱਥੋਂ ਗਏ ਹੋ, ਬਹੁਤ ਸਾਰੇ ਲੋਕ ਤਾਂ ਹੈ ਨਹੀਂ ਜਿਹੜੇ ਆਉਣ ਤੋਂ ਬਾਅਦ ਉਹਨਾਂ ਨੇ ਬੜੀਆਂ ਉੱਚੀਆਂ ਉੱਚੀਆਂ ਉਡਾਰੀਆਂ ਮਾਰੀਆਂ ਨੇ, ਕਿਸੇ ਨੇ ਬਿਜ਼ਨਸ ਦੇ ਵਿੱਚ, ਕਿਸੇ ਨੇ ਕਾਸੇ ਦੇ ਵਿੱਚ, ਕਿਸੇ ਨੇ ਰਾਜਨੀਤੀ ਦੇ ਵਿੱਚ, ਕਹਿਣ ਤੋਂ ਭਾਵ ਵੀ ਪੂਰੇ ਅਸਮਾਨ ਦੇ ਵਿੱਚ ਉਡਾਰੀਆਂ ਮਾਰੀਆਂ ਨੇ। ਸਾਡੇ ਪੰਜਾਬੀਆਂ ਦੀ ਆਪਾਂ ਗੱਲ ਕਰੀਏ ਜੀ,
पर एक तबका पंजाबियों का हो सकता आस्ट्रेलिया भी हो। मैं अमेरिका की जो गल करा वो 35 साल पहला जे आए थे तो 35 साल पहला ही उन्होंने सोच खड़ गई उत्थे आके, ना उन्होंने दायरा वध्या ना उन्होंने मिलवर्तन वध्या। कारण एक तो पेपर पूपर की वाध घट करके कम तो करे, कम तो करे तो घरों कम तो एदू वड्डा दायरा है नहीं, 7 दिन कम तो उदू। अगली वड्डी गल जी हैगी है घर भी जिते रहने 5-4 जने ज परिवार रहा तो वह पंजाबी आ बोलते, तो उदू बाद कम जिते जाने तो उत्थे भी पंजाबी ही बोलते, उदू बाद दायरा वध ही नहीं सकिया। यहोजा आस्ट्रेलिया भी माहौल हैगा या नहीं? कुछ एरिए है जे असी इत्थे गल करिए साउथ आस्ट्रेलिया दे विच रहिंदा साडे इस एरिए दे विच रैनमार्क एरिया है जिथे पहला पंजाबी आके वसे ने बहुत पहला। उस एरिए दे विच कुछ इदां दे परिवार देखण नूं मिलदे ने जिहड़े दुनियादारी तों उहनां दा इक अपनी ही दुनिया ते हाँ आस्ट्रेलिया दे विच बहुत घट ने उदां दी जिहड़ी तुसीं एक्सप्लेन कर रहे हो। जिहड़ी सनैरियो जिहड़ा अमेरिका कनेडा दे विच देखण नूं मिलदा उह बहुत ज़्यादा नहीं है, बट स्टिल है जी। चलो ये रलवा मिलवा तो सारे चलता ही है कमन। तो हुण असीं गल करिए भारत में लै चलीए आप तुहानूं सारे जणे भारत में पहुँचीए तो अज का जिहड़ा माहौल है खास तौर पर असीं गल कर रहे हैं जी करोना की जी की लगता है ये पिछे अज की मैं गल करा जी वर्डोमीटर की वैबसाइट है वो मेरे ख्याल सब तो वध अपडेट होंगी है तो 3,45,000 से जोड़े मैं लेटैसट अंकड़े नोट किए हैगे जी। ਕੀ ਇਹਦੇ ਪਿੱਛੇ ਕਾਰਨ ਨੇ ਤੇ ਕਿੱਥੇ ਅਣਗਹਿਲੀਆਂ ਨੇ ਤੇ ਕਿੱਥੇ ਨਲਾਇਕੀਆਂ ਨੇ, ਕਿਹਦੀਆਂ ਸਰਕਾਰਾਂ ਦੀਆਂ ਜਾਂ ਸਾਡੀਆਂ? ਮੇਰੇ ਖਿਆਲ ਦੇ ਵਿੱਚ ਮੈਂ ਇੱਥੇ ਸਭ ਤੋਂ ਪਹਿਲਾਂ ਦੋਸ਼ ਤਾਂ ਚਲੋ ਦੋਸ਼ ਤਾਂ ਕੀ ਦੇ ਸਕਦੇ ਹਾਂ ਜਿਸ ਪੋਜੀਸ਼ਨ ਦੇ ਵਿੱਚ ਆ। ਇਹ ਸ਼ੁਰੂਆਤਾਂ ਤਾਂ ਜੀ ਬਚਪਨ ਹੁੰਦੀਆਂ ਨੇ ਕਿ ਸਾਡਾ ਜਿਹੜਾ ਸੁਭਾਅ ਟੂ ਬੀਇੰਗ ਇੰਡੀਅਨ ਸਾਡਾ ਸੁਭਾਅ ਜਿਹੜਾ ਨਾ ਉਹ ਜੇ ਕਿਤੇ ਲੜਾਈ ਲੜਨੀ ਹੈ ਕਿਸੇ ਮੁਲਕ ਨਾਲ ਤਾਂ ਠੀਕ ਹੈਗਾ ਕਿ ਅਸੀਂ ਪਰਵਾਹ ਨਹੀਂ ਕਰਦੇ ਆਪਣੀ ਜਾਨ ਦੀ, ਉਧਰੋਂ ਸਾਨੂੰ ਮੈਡਲ ਮਿਲਦੇ ਨੇ ਚਾਹੇ ਉਹ ਸਾਰਾਗੜੀ ਦਾ ਲੜਾਈ ਹੋਵੇ ਜਾਂ ਸੈਕਿੰਡ ਵਰਲਡ ਵਾਰ ਫਸਟ ਵਰਲਡ ਵਾਰ ਦੀ ਹੋਵੇ ਉਹਦੇ ਵਿੱਚ ਸਾਨੂੰ ਇਹ ਚੀਜ਼ਾਂ ਮਿਲਦੀਆਂ ਨੇ, ਬਟ ਉਹ ਸੁਭਾਅ ਹਰ ਪਾਸੇ ਨਹੀਂ ਸਾਨੂੰ ਆਉਣਾ ਚਾਹੀਦਾ। ਸੋ ਇਹ ਨਹੀਂ ਹੈ ਕਿ ਸਥਾਨੀ ਵਿਅਕਤੀ ਹੋਈ ਹੈਗੀ ਉਦੋਂ ਤੂਫਾਨ ਆਇਆ ਅਸੀਂ ਕੋਠਿਆਂ 'ਤੇ ਖੜ੍ਹ ਕੇ ਉਡੀਕਣ ਲੱਗਿਆ ਵੀ ਦੇਖਾਂ ਕਿਹੋ ਜਿਹਾ ਹੁੰਦਾ, ਤਾਂ ਉਹ ਬਾਹਲੀ ਸਿਆਣਪ ਵਾਲੀ ਗੱਲ ਨਹੀਂ। ਇਹੋ ਜਿਹਾ ਜਿਹੜਾ ਸਾਡਾ ਬਿਹੇਵੀਅਰ ਆ ਉਹ ਕਾਫੀ ਸਾਨੂੰ ਢਾਅ ਲਾ ਰਿਹਾ ਕਿਉਂਕਿ ਸਰਕਾਰਾਂ ਨੇ ਤਾਂ ਪ੍ਰਬੰਧ ਕਰਨੇ ਨੇ। ਹਾਂ ਸਾਡੇ ਮੁਲਕ ਦੇ ਵਿੱਚ ਸਰਕਾਰਾਂ ਨੇ ਵੀ ਪ੍ਰਬੰਧ ਉਹ ਵੀ ਦੁੱਖ ਦੀ ਗੱਲ ਹੈ ਕਿ ਇਹ ਨਹੀਂ ਹੈ ਕਿ ਸਰਕਾਰਾਂ ਨੇ ਪ੍ਰਬੰਧ ਕਰਦੇ ਸਨ ਔਰ ਲੋਕਾਂ ਨੇ ਉਸਨੂੰ ਫੋਲੋ ਨਹੀਂ ਕੀਤਾ, ਲੋਕਾਂ ਨੇ ਵੀ ਨਹੀਂ ਉਸਨੂੰ ਉਸ ਤਰੀਕੇ ਨਾਲ ਫੋਲੋ ਕੀਤਾ ਤੇ ਸਰਕਾਰਾਂ ਨੇ ਪ੍ਰਬੰਧ ਹੀ ਨਹੀਂ ਕੀਤੇ ਹੋਏ ਸੀ। ਹਸਪਤਾਲਾਂ ਦੇ ਵਿੱਚ ਜੋ ਕੁਛ ਹੋ ਰਿਹਾ ਉਹ ਬੜਾ ਖਤਰਨਾਕ ਹੋ ਰਿਹਾ, ਲੋਕ ਹਸਪਤਾਲ 'ਚ ਜਾਣ ਤੋਂ ਡਰਦੇ ਨੇ, ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਬਿਮਾਰ ਹੋ ਗਏ ਤਾਂ ਹਸਪਤਾਲ 'ਚ ਚੱਲ ਗਏ ਤਾਂ ਮਤਲਬ ਡੈਥ ਆ ਸਿੱਧੀ। ਤੇ ਉਹ ਕਹਿੰਦੇ ਨੇ ਨਾ, ਮੈਂ ਇੱਕ ਚੀਜ਼ ਕਹਿੰਦਾ ਹੁੰਦਾ ਕਿ ਵਿਦੇਸ਼ਾਂ ਦੇ ਵਿੱਚ ਕਿ ਬੱਚੇ ਤੁਸੀਂ ਮਾਰ ਨਹੀਂ ਸਕਦੇ, ਕਿਸੇ ਸਟੇਜ ਤੇ ਕਿਸੇ ਨੇ ਸਿਰਫ ਇਹਨੇ ਕਿਸੇ ਬੱਚੇ ਨੂੰ ਮਾਰਿਆ ਹੋਣਾ, ਏਦਾਂ ਦੇ ਕੁਛ ਕੇਸ ਆਏ ਹੋਣੇ, ਉਸ ਕੇਸ ਦੀ ਵਜ੍ਹਾ ਦੇ ਨਾਲ ਉਦਾਂ ਦੇ ਲਾਅ ਇੰਪਲੀਮੈਂਟ ਹੋ ਗਏ ਹੋਣੇ ਸਮਾਜ ਦੇ ਵਿੱਚ, ਔਰ ਉਸ ਤੋਂ ਬਾਅਦ ਜਿਹੜੀ ਮਾਰ ਸੁਧਾਰਨ ਪਿੱਛੇ ਪੈਂਦੀ ਸੀ ਉਹ ਵੀ ਇੰਪੈਕਟਡ ਹੋ ਗਈ ਉਸ ਦੇ ਨਾਲ। ਸੋ ਇਸੇ ਤਰ੍ਹਾਂ ਕੁਛ ਹਸਪਤਾਲਾਂ ਦੇ ਵਿੱਚ ਏਦਾਂ ਦੀਆਂ ਗੱਲਾਂ ਹੋਈਆਂ ਹੋਣੀਆਂ, ਕੁਛ ਹੋਈਆਂ ਹੋਣੀਆਂ, ਪਰ ਉਹਨਾਂ ਦੀ ਵਜ੍ਹਾ ਦੇ ਨਾਲ ਸਾਰਾ ਜਿਹੜਾ ਇਨਵਾਇਰਮੈਂਟ ਆ ਉਹ ਐਕਟ ਹੋ ਗਿਆ, ਲੋਕਾਂ ਦੇ ਮਨ ਅੰਦਰ ਇੱਕ ਬਹੁਤ ਸਹਿਮ ਪੈਦਾ ਹੋ ਗਿਆ, ਹਸਪਤਾਲ ਹੀ ਨਹੀਂ ਜਾਣਾ ਚਾਹੁੰਦਾ। ਜਿਹੜੇ ਨਿਊਜ਼ ਨੇ ਗੇ ਉਹ ਅਲੱਗ ਜਿਹੜੀਆਂ ਮਤਲਬ ਬਹੁਤ ਜ਼ਿਆਦਾ ਕੰਪਲੀਕੇਟਡ ਹੋਇਆ ਪਿਆ ਜੀ, ਸਮਝਣ ਜਦੋਂ ਸੋਚਦੇ ਹਾਂ ਕਿ ਹਿੱਲ ਜਾਂਦਾ। ਅੱਛਾ ਇੱਕ ਬੜਾ ਹੋਰ ਸਹਿਮ ਅਤੇ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ ਪੰਜਾਬ ਦੀ ਖਾਸ ਤੌਰ 'ਤੇ ਗੱਲ ਕਰੀਏ, ਸਾਡੇ ਵੀ 2-3 ਰਿਸ਼ਤੇਦਾਰਾਂ ਨਾਲ ਇਹੋ ਜਿਹੀ ਬੀਤੀ ਹੈ। ਉਹ ਕਹਿੰਦੇ ਜੀ ਚੰਗੇ ਭਲੇ 2 ਘੰਟੇ ਪਹਿਲਾਂ ਬੰਦਾ ਬਿਮਾਰ ਹੋਇਆ ਅਤੇ ਹਸਪਤਾਲ ਗਿਆ ਅਤੇ ਉਦੋਂ 2 ਘੰਟਿਆਂ ਬਾਅਦ ਉਹ ਕਹਿ ਦਿੰਦੇ ਜੀ ਬੰਦੇ ਤੁਹਾਡਾ ਤਾਂ ਡੈਥ ਹੋ ਗਈ ਹੈ ਕਰੋਨਾ ਨਾਲ, ਮੂੰਹ ਤੁਸੀਂ ਦੇਖ ਨਹੀਂ ਸਕਦੇ, ਬੈਗ ਵਿੱਚ ਪੈਕ ਕਰਕੇ ਅਤੇ ਥੋੜ੍ਹੀ ਜਿਹੀ ਉੱਪਰੋਂ ਜਿੱਪ ਖੋਲ੍ਹ ਕੇ ਅਤੇ ਮੂੰਹ ਦਿਖਾਉਂਦੇ ਨੇ ਅਤੇ 35,000 ਜਮ੍ਹਾਂ ਕਰਾ ਦਿਓ, 50,000 ਜਮ੍ਹਾਂ ਕਰਾ ਜਾਓ, 1,00,000 ਤੁਹਾਡੇ ਜਮ੍ਹਾਂ ਕਰਾ ਦਿਓ ਅਤੇ ਜਿਹੜਾ ਲੱਗਿਆ ਹੁਣ 2-4 ਘੰਟਿਆਂ ਦੇ ਵਿੱਚ ਅਤੇ ਆਪਦੀ ਡੈਡ ਬੋਡੀ ਲੈ ਜਾਓ। ਇਹਦੇ ਪਿੱਛੇ ਕੀ ਕਾਰਨ ਨੇ, ਕੀ ਕੀ ਹੈਗਾ ਇਹ ਸਾਰਾ ਕੁਛ? ਬੜਾ ਵਧੀਆ ਸਵਾਲ ਆ ਜੀ ਤੁਹਾਡਾ। ਇਹ ਫੇਸਬੁੱਕ 'ਤੇ ਕੋਈ ਸਟੇਟਸ ਪੜਿਆ ਸੀ ਕਿਸੇ ਸੱਜਣ ਦਾ, ਉਹਦੇ ਵੀ ਇਹ ਹੈ ਕਿ ਇਹ ਹਾਲਾਤ ਹੋਏ ਪਏ ਨੇ ਕਿ ਵੀ ਹੁਣ ਤਾਂ ਕਵਰਾਂ ਦੇ ਵਿੱਚ ਵੀ ਲੋਕ ਹੱਸਣੋਂ ਨਹੀਂ ਰੁਕਦੇ ਕਿ ਹਾਲਾਤ ਇੱਦਾਂ ਦੇ ਬਣੇ ਪਏ ਨੇ। ਇਹ ਜਿਹੜੀ ਕਰੋਨਾ ਦੀ ਜਦੋਂ ਪਹਿਲੀ ਵੇਵ ਆਈ ਸੀਗੀ ਇੰਡੀਆ ਦੇ ਵਿੱਚ ਉਦੋਂ ਲੋਕਾਂ ਦੇ ਅੰਦਰ ਜਿਹੜਾ ਨਿਊਜ਼ ਨੂੰ ਸੁਣ ਕੇ ਜਾਂ ਪੂਰੀ ਉਸ ਦੀ ਸੈਂਸਿਟੀਵਿਟੀ ਨੂੰ ਦੇਖ ਕੇ ਇੱਕ ਡਰ ਸੀਗਾ, ਉਸ ਪ੍ਰਤੀ ਬਹੁਤ ਸੰਜੀਦਾ ਸੀਗੇ ਸਾਰੀਆਂ ਚੀਜ਼ਾਂ ਨੂੰ ਲੈ ਕੇ। ਹੁਣ ਪੋਲੀਟੀਕਲ
ਗਰਾਊਂਡ ਦੇ ਉੱਪਰ ਵੀ ਇਸ ਨੂੰ ਯੂਜ਼ ਕੀਤਾ ਜਾ ਰਿਹਾ ਹੈ ਦਿੱਲੀ ਤੇ ਦੂਜੀਆਂ ਸਟੇਟਾਂ ਦਾ, ਜਦੋਂ ਆਪਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਿਤੇ ਆਕਸੀਜਨ ਨਹੀਂ ਭੇਜੀ ਜਾ ਰਹੀ ਸਾਰੀਆਂ ਚੀਜ਼ਾਂ, ਤਾਂ ਉਹਨਾਂ ਨਿਊਜ਼ ਦੇ ਨਾਲ ਜੁੜੇ ਹੋਏ ਨੇ ਲੋਕ ਵੀ, ਤਾਂ ਉਹ ਲੋਕ ਸਭ ਨੂੰ ਇਹ ਹੋਇਆ ਪਿਆ ਕਿ ਅਸੀਂ ਉਸਨੂੰ ਕਿਤੋਂ ਨਾ ਕਿਤੋਂ ਕੈਸ਼ ਕਰ ਲਈਏ, ਹਰ ਚੀਜ਼ ਆਪੋ ਧਰੀ ਪਈ ਪਈ ਹੈ ਜੀ ਲੋਕ। ਉਹੀ ਮੈਂ ਹਸਪਤਾਲਾਂ ਦੀ ਗੱਲ ਕਰਦਾ ਕਿ ਸਮਵੇਅਰ ਬਿਜ਼ਨਸ ਜਾਂ ਪੈਸਾ ਜਾਨ ਨਾਲੋਂ ਉੱਪਰ ਜਿਹੜਾ ਕੀਮਤੀ ਹੋ ਗਿਆ, ਉਸਦੀ ਵੈਲਿਊ ਜ਼ਿਆਦਾ ਪੈ ਰਹੀ ਹੈਗੀ ਕਿਤੇ ਨਾ ਕਿਤੇ। ਔਰ ਜਿਹੜੀ ਇੱਕ ਐਥੀਕਲ ਰਿਸਪੋਂਸੀਬਿਲਿਟੀ ਕਹਿੰਦੇ ਨੇ, ਇੱਕ ਜਿਹੜੀ ਸਾਡੇ ਸਮਾਜ ਦੀ ਇੱਕ ਬੈਕਬੋਨ ਦੇ ਤੌਰ ਤੇ ਮੰਨੀ ਜਾਂਦੀ ਹੈ, ਜਦੋਂ ਵੀ ਅਸੀਂ ਇੱਥੇ ਗੱਲ ਕਰਦੇ ਹਾਂ ਕਿਤੇ ਲੀਗਲ ਓਬਲੀਗੇਸ਼ਨ ਤੁਹਾਡੀ, ਐਥੀਕਲ ਓਬਲੀਗੇਸ਼ਨ, ਅਸੀਂ ਐਥੀਕਲੀ ਲੋਕ ਆਗੇ, ਅਸੀਂ ਅਸੀਂ ਆਪਣੀ ਜਿਹੜੀ ਜ਼ਮੀਰ ਦੇ ਤੌਰ ਤੇ ਅਸੀਂ ਉਹ ਕੰਮ ਕਰਨਾ ਚਾਹੁੰਦੇ ਹਾਂ ਜੀ ਕਿ ਅਸੀਂ, ਸਾਡੀ ਜ਼ਮੀਰ ਹੀ ਨਹੀਂ ਮੰਨਦੀ ਕਿ ਅਸੀਂ ਐਦਾਂ ਕਰੀਏ। ਹੁਣ ਉਹ ਚੀਜ਼ ਬੜੀ ਉਲਟ ਹੋ ਗਈ ਆ, ਲੀਗਲ ਸਾਡਾ ਕੋਈ ਐਡਾ ਸਿਸਟਮ ਸੈਟਅਪ ਹੈ ਨਹੀਂ ਹੈ ਇੰਡੀਆ ਦੇ ਵਿੱਚ। ਤਾਂ ਅਲੀ ਬਾਬਾ 40 ਚੋਰ ਵਾਲੀ ਗੱਲ ਆ ਜੀ, ਚੋਰ ਜਾ ਕੇ ਅਲੀ ਬਾਬਾ ਘੱਟ ਨਹੀਂ। ਜੀ, ਤੇ ਸਿਸਟਮ ਦੀ ਮੈਂ ਕੱਲ ਗੱਲ ਕਰਦਾ ਸੀਗਾ, ਵੈਸੇ ਬ੍ਰੇਕ ਦਾ ਵੀ ਸਮਾਂ ਹੋ ਗਿਆ, ਬ੍ਰੇਕ ਤੋਂ ਪਹਿਲਾਂ ਇੱਕ ਸਵਾਲ ਕਰ ਲੈਂਦੇ ਹੋਰ। ਤੇ ਇਹ ਵੀ ਮੈਂ ਫੇਸਬੁੱਕ ਤੇ ਕਿਤੇ ਦੇਖਿਆ ਸੀਗਾ ਬਈ ਕੁੰਭ ਦੇ ਮੇਲੇ 'ਚ ਲੱਖਾਂ ਲੋਕਾਂ ਦਾ ਇਕੱਠ ਆ, ਉੱਥੇ ਮਾਸਕ ਦਾ ਕੋਈ ਲੈਣਾ ਦੇਣਾ ਹੈ ਨਹੀਂ, ਵੀ ਕਹਿੰਦੇ ਵੀ ਉਹ ਭਗਤੀ ਆ। ਲੀਡਰਾਂ ਦੀਆਂ ਰੈਲੀਆਂ ਦੇ ਵਿੱਚ ਲੱਖਾਂ ਹਜ਼ਾਰਾਂ ਦਾ ਇਕੱਠ ਹੁੰਦਾ ਸੀ, ਹੁਣ ਵੀ 500-700 ਦਾ ਇਕੱਠ ਹੁੰਦਾ, ਤੇ ਉੱਥੇ ਮਾਸਕ ਦੀ ਕੋਈ ਲੋੜ ਨਹੀਂ ਕਿਉਂਕਿ ਉਹ ਰਾਸ਼ਟਰ ਦੀ ਗੱਲ ਕਰਦੇ ਨੇ। ਤੇ ਇਕੱਲਾ ਬੰਦਾ ਜੇ ਗੱਡੀ ਜਾ ਰਿਹਾ ਆਪਣੀ 'ਚ, ਇਕੱਲਾ ਇਕੱਲਾ ਹੀ ਹੈ ਜਮੇ, ਉਹਨੂੰ ਕਹਿੰਦੇ ਜੇ ਮਾਸਕ ਦੀ ਲੋੜ ਹੈ, ਜੋ ਮਾਸਕ ਨਹੀਂ ਪਾਉਂਦਾ ਕ੍ਰਾਈਮ ਹੈ। ਇਹ ਕਿੱਧਰ ਦੀ ਸਾਡੇ ਮੁਲਕ ਦੀ ਕੀ ਇਹ ਖਾਸੀਅਤ ਆ ਜਾਂ ਕੀ ਇਹ ਬਹਾਦਰੀ ਹੈ ਜੀ? ਇਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ। ਬੀਜੇਪੀ ਦੇ ਕੁਝ ਲੀਡਰ ਇਦਾਂ ਦੇ ਨੇਗੇ ਜਿਹੜੀਆਂ ਮੈਂ ਉਹਨਾਂ ਦੇ ਨਿਊਜ਼ ਦੇਖਦਾ, ਨਿਊਜ਼ ਫੀਡ ਦੇ ਵਿੱਚ ਉਹਨਾਂ ਦੇ ਟਵਿੱਟਰ ਦੇ ਉੱਪਰ ਪਹਿਲੇ ਟਵੀਟ ਦੇ ਵਿੱਚ ਉਹ ਕੋਰੋਨਾ ਦੇ ਵਾਸਤੇ ਲੋਕਾਂ ਨੂੰ ਅਲਰਟ ਕਰ ਰਹੇ ਨੇ ਕਿ ਡਿਸਟੈਂਸ ਰੱਖੋ, ਤੇ ਅਗਲਾ ਜਿਹੜਾ ਕੁਝ ਘੰਟੇ ਬਾਅਦ ਟਵੀਟ ਕਰ ਰਹੇ ਨੇ ਉਹਦੇ ਵਿੱਚ ਉਹ ਆਪਣੀ ਰੈਲੀ ਨੂੰ ਦਿਖਾ ਰਹੇ ਨੇ, ਔਰ ਕੁਝ ਮਿੰਟ ਪਹਿਲਾਂ ਰੈਲੀ ਦੇ ਵਿੱਚ ਪਿੱਛੇ ਉਹਨਾਂ ਦੇ ਬਹੁਤ ਸਾਰਾ ਇਕੱਠ ਹੁੰਦਾ ਗਾ। ਸੋ ਬਿਲਕੁਲ ਸਮਝ ਹੀ ਨਹੀਂ ਆਉਂਦੀ ਕਿ ਉਹ ਰਿਪ੍ਰੈਜ਼ੈਂਟ ਕੀ ਕਰ ਰਹੇ ਨੇ। ਔਰ ਮੈਨੂੰ ਇਹ ਲੱਗਦਾ ਹੁੰਦਾ ਜਿੱਦਾਂ ਆਸਟ੍ਰੇਲੀਆ ਨੇ ਜਿਹੜੀਆਂ ਕਾਫੀ ਸਾਰੀਆਂ ਫਲਾਈਟਸ ਕੰਮ ਕਰ ਦਿੱਤੀਆਂ, ਘੱਟ ਕਰਤੀਆਂ, ਹੋਰ ਬਹੁਤ ਸਾਰੀਆਂ ਮੇਰੇ ਖਿਆਲ ਕੈਨੇਡਾ ਨੇ ਵੀ ਬੰਦ ਕਰ ਦਿੱਤੇ ਰਾਈਟ ਨਾਓ, ਤਾਂ ਇਹ ਲੋਕ ਹੱਸ ਰਹੇ ਨੇ ਕਿਤੇ ਸਿਸਟਮ ਦੇ ਉੱਪਰ ਜੀ, ਕਿ ਜੇ ਲੋਕ ਭੋਲੇ ਭਾਲੇ ਨੇ ਉੱਥੇ, ਜੇ ਲੋਕ ਉਸ ਤਰ੍ਹਾਂ ਨਹੀਂ ਸੋਚਦੇ, ਤਾਂ ਜਿਹੜਾ ਸਿਸਟਮ ਦੇ ਵਿੱਚ ਜਿਹੜੇ ਸਰਕਾਰ ਨੂੰ ਚਲਾਉਣ ਵਾਲੇ ਨੇ, ਉਹਨਾਂ ਨੂੰ ਤਾਂ ਰਾਈਟ ਤਰ੍ਹਾਂ ਦੀ ਰਿਪ੍ਰੈਜ਼ੈਂਟੇਸ਼ਨ ਦੇਣੀ ਚਾਹੀਦੀ ਹੈ ਆਪਣੇ ਕੰਟਰੀ ਨੂੰ, ਜੀ ਕਿਹੜੇ ਚੱਕਰ ਦੇ ਵਿੱਚ ਪਏ ਨੇ। ਬਹੁਤ ਕੁਝ ਚੱਲ ਰਿਹਾ ਜਿਹੜਾ ਬੜਾ ਚਿੰਤਾ ਦਾ ਵਿਸ਼ਾ ਹੈਗਾ, ਔਰ ਕੀ ਕਰ ਸਕਦੇ ਜੀ। ਰਵੀ ਜੀ, ਇੱਕ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ, ਉਸ ਬਾਅਦ ਥੋੜ੍ਹੀ ਦੇਰ ਵਾਸਤੇ ਅਸੀਂ ਤੁਹਾਨੂੰ ਹੋਰ ਕਸ ਦੇਵਾਂਗੇ, ਅਤੇ ਆਪਾਂ ਤੁਸੀਂ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਜੀ। ਜੀ ਜੀ, ਅਤੇ ਰਵੀ ਬੈਨੀਪਾਲ ਸਾਹਿਬ ਆਸਟ੍ਰੇਲੀਆ ਤੋਂ ਅਕਸਰ ਸਾਡੇ ਨਾਲ ਜੁੜਦੇ ਨੇ, ਅਤੇ ਬੜਾ ਵਧੀਆ ਗੱਲਾਂ ਬਾਤਾਂ ਦਾ ਸਿਲਸਿਲਾ ਹੁੰਦਾ। ਔਰ ਬ੍ਰੇਕ ਤੋਂ ਬਾਅਦ ਥੋੜ੍ਹੀ ਦੇਰ ਵਾਸਤੇ ਇਹਨਾਂ ਨਾਲ ਗੱਲ ਕਰਕੇ ਕਾਲਾਂ ਤੁਹਾਡੀਆਂ ਕਾਫੀ ਸਾਰੀ ਆ ਗਈਆਂ ਨੇ, ਉਸ ਤੋਂ ਬਾਅਦ ਤੁਹਾਡੀਆਂ ਕਾਲਾਂ ਵਾਲੇ ਪਾਸੇ ਆਪਾਂ ਚੱਲਾਂਗੇ। ਫਿਲਹਾਲ ਇੱਕ ਬ੍ਰੇਕ ਲੈਂਦੇ ਹੀ, ਦੇਖਦੇ ਰਹੋ ਜਸ ਪੰਜਾਬੀ ਜੀ। ਹਾਜ਼ਰ ਹਾਂ ਬ੍ਰੇਕ ਤੋਂ ਬਾਅਦ, ਇੱਕ ਵਾਰ ਫਿਰ ਗੱਲਬਾਤ ਚੱਲ ਰਹੀ ਹੈ ਰੋਬੀ ਬੈਨੀਪਾਲ ਜੀ ਆਸਟ੍ਰੇਲੀਆ ਤੋਂ, ਕਾਫੀ ਗੱਲਾਂ ਜਾਣਕਾਰੀ ਭਰਪੂਰ ਹੋ ਰਹੀਆਂ ਨੇ, ਔਰ ਫਿਰ ਪੰਜਾਬ ਦੀ ਹੀ ਅਕਸਰ ਗੱਲ ਕਰਦੇ, ਭਾਰਤ ਦੀ ਗੱਲ ਕਰਦੇ, ਇੱਕ ਵਾਰ ਫਿਰ ਜੁੜਦੇ ਹਾਂ ਰੋਬੀ ਜੀ ਨਾਲ, ਜਾਣਦੇ ਇਹਨਾਂ ਕੋਲੋਂ ਇਹਨਾਂ ਦੇ ਵਿਚਾਰ। ਰੋਬੀ ਸਾਹਿਬ, ਅਤੇ ਗੱਲ ਆਪਾਂ ਕਰ ਰਹੇ ਸੀ ਬ੍ਰੇਕ ਤੇ ਜਾਣ ਤੋਂ ਪਹਿਲਾਂ ਭਾਰਤੀ ਉਹ ਗੱਲ ਚੱਲਦੀ ਸੀਗੀ, ਅਤੇ ਇੱਕ ਨਵਾਂ ਜਿਹੜਾ ਹੁਣ ਕੰਮ ਚੱਲਿਆ, ਅੱਜ ਦੀ ਤਾਜ਼ਾ ਖਬਰ ਸਾਨੂੰ ਦੱਸੀ ਸੁਖਦੀਪ ਨੇ ਉੱਥੋਂ ਨਿਊਯਾਰਕ ਤੋਂ, ਕਿ 25 ਬੰਦੇ ਦਿੱਲੀ ਦੇ ਵਿੱਚ ਉਹਨਾਂ ਦੀ ਡੈਥ ਹੋਈ ਹੈ ਜਿਨ੍ਹਾਂ ਨੂੰ ਆਕਸੀਜਨ ਨਹੀਂ ਮਿਲੀ ਸਰਕਾਰੀ ਹਸਪਤਾਲਾਂ 'ਚ। ਜੀ, ਆਕਸੀਜਨ ਦੀ ਬਹੁਤ ਜ਼ਿਆਦਾ ਕਮੀ ਹੈ। ਮੈਂ ਹੁਣੇ ਨਾਲ ਦੀ ਨਾਲ ਜਦੋਂ ਬ੍ਰੇਕ ਚੱਲ ਰਹੀ ਸੀ ਨਿਊਜ਼ ਪੜ੍ਹ ਰਿਹਾ ਸਾਂ, ਨਾਗਪੁਰ ਦੇ ਵਿੱਚ ਪੂਰੀ ਟ੍ਰੇਨ ਪਹੁੰਚੀ ਆਕਸੀਜਨ ਦੀ, ਹੁਣ ਜਿਹੜੀ ਲੈਂਡ ਆਈ ਹੈ, ਅਤੇ ਔਰ ਟਰਾਈ ਕਰ ਰਹੇ ਨੇ। ਔਰ ਇਹ ਪੂਰੇ ਜਿਹੜਾ ਕਨਸੈਪਟ ਹੈਗਾ ਆਕਸੀਜਨ ਦੀ ਕਮੀ ਹੋਣੀ, ਇੱਕ ਤਾਂ ਇਹਦੇ ਵਿੱਚ ਰਾਜਨੀਤੀ ਤਾਂ ਚੱਲ ਹੀ ਰਹੀ ਹੈ ਸਟੇਟਾਂ ਦੇ ਵਿੱਚ, ਦੂਜੀ ਇਹ ਹੈ ਕਿ ਮੈਂ ਇਸ ਪੂਰੇ ਸਬਜੈਕਟ ਨੂੰ ਜਦੋਂ ਦੇਖਦਾ, ਮੈਨੂੰ ਇਹ ਲੱਗਦਾ ਕਿ ਸਾਡੇ ਪ੍ਰਧਾਨ ਮੰਤਰੀ ਦੀ ਜਿਹੜੀ ਹੈਂਕੜ ਆ ਨਾ, ਕਿ ਸਾਡੇ ਅਸੀਂ ਕੈਪੇਬਲ ਹਾਂ, ਕਿ ਅਸੀਂ ਦੂਜੇ ਮੁਲਕਾਂ ਨੂੰ ਦੇ ਰਹੇ ਹਾਂ ਜੇ, ਅਸੀਂ ਤਾਂ ਕਿਸੇ ਤੋਂ ਹੈਲਪ ਲੈਣੀ ਹੀ ਨਹੀਂ। ਸੋ ਉਹ ਜਿਹੜਾ ਇੱਕ ਐਟੀਟਿਊਡ ਆ ਟੂਵਰਡ ਪੂਰਾ ਹੋਰ ਮੁਲਕਾਂ ਦਾ, ਉਹ ਦੂਜੇ ਬੈਠੇ ਨੇ, ਉਹਨਾਂ ਕੋਲ ਰਿਸੋਰਸਿਸ ਵੀ ਨੇ, ਤੁਸੀਂ ਉਹਨਾਂ ਤੋਂ ਲਓ ਰਿਸੋਰਸਿਸ, ਯੂਜ਼ ਕਰੋ, ਕੱਲ੍ਹ ਨੂੰ ਉਹਨਾਂ ਨੂੰ ਲੋੜ ਆ ਤੁਸੀਂ ਉਹਨਾਂ ਨੂੰ ਦਿਓ, ਤੁਸੀਂ ਉਹ ਜਿਹੜੀ ਸਾਂਝ ਆ ਇੰਨੀ ਆ, ਤਾਂ ਤੁਸੀਂ ਫਲਾਈਟਾਂ ਇੱਧਰ ਉੱਧਰ ਤੁਸੀਂ ਕਿੰਨਾ ਤਾਂ ਖਰਚਾ ਕਰਤਾ, ਕਦੇ ਉਹ ਮੁਲਕ 'ਚ ਜਾਂਦੇ ਹੋ, ਕਦੇ ਉੱਥੇ ਡਾਰੀ ਮਾਰ ਦਿਓ, ਖਿਡਾਰੀ ਮਾਰ ਦਿਓ ਪੂਰੇ। ਮੈਨੂੰ ਤਾਂ ਇਹ ਲੱਗਦਾ ਹੁੰਦਾ ਕਿ ਵੀ ਜਿਹੜਾ ਪੁਰਾਣਾ ਜਦੋਂ ਨਰਿੰਦਰ ਮੋਦੀ 1992 ਦੇ ਵਿੱਚ ਜਿਹੜੇ ਉਹ ਦੰਗੇ ਹੋਏ ਸੀਗੇ ਗੁਜਰਾਤ ਦੇ ਵਿੱਚ, ਉਦੋਂ ਬਾਅਦ ਜਦੋਂ ਉਹਨਾਂ ਨੂੰ ਅਮੈਰੀਕਾ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਸੀਗਾ, ਤਾਂ ਉਸ ਤੋਂ ਉਸ ਗੁੱਸੇ ਨੂੰ ਕੱਢਣ ਲੱਗੇ ਹੋਏ ਨੇ ਅੱਜ ਤੱਕ, ਮਤਲਬ ਪ੍ਰਧਾਨ ਮੰਤਰੀ ਬਣ ਕੇ। ਖੁੰਦਕ ਰੱਖੀ ਇੱਕ ਕਿਸਮ ਦੀ ਖੁੰਦਕ। ਹਾਂ, ਉਹ ਖੁੰਦਕ ਰੱਖੀ ਹੋਈ ਹੈ ਕਿ ਵੀ ਮੈਂ ਦੇਖੋ ਵੀ ਮੈਂ ਉਹ ਮੁਲਕ ਦਾ ਬਾਦਸ਼ਾਹ ਗਾ ਜਿਹੜੇ ਮੁਲਕ ਦੇ ਵਿੱਚ ਉਹ ਕੈਪੇਬਲ ਹੈ ਇਸ ਚੀਜ਼ ਵਾਸਤੇ, ਆਪਣੇ ਲੋਕਾਂ ਵੱਲ ਧਿਆਨ ਦੇ ਰਹੇ, ਔਰ ਉਹ ਬਹੁਤ ਵੱਡੇ ਐਕਸ਼ਨ ਲੈਣ ਦੀ, ਤਾਂ ਮੇਰੇ ਖਿਆਲ ਦੇ ਵਿੱਚ
राइट रिप्रेजेंटेटिव जी रिप्रेजेंटेशन मिल नहीं रही साढ़े लोगों को। अच्छा एक तो जिमें कनेडा ने तो बिल्कुल ही बैन कर दी फ्लाइटा, कोई आ नहीं सकता। न्यूजीलैंड ने जो किया है, चाहे न्यूजीलैंड का सिटीजन भी है, अगर वो इंडिया गया हो तो सिटीजन जो वापस नहीं आ सकेगा अगले हुक्म तक। अमेरिका ने किया कि जो सिटीजन इतना है अमेरिका का, वो इंडिया नहीं जा सकेगा। तो आस्ट्रेलिया की की गाइडलाइन ने इंडिया प्रति? इंडिया प्रति इन्होंने डायरैक्टली दो दिन पुरानी खबर है, जदों साडे प्राइम मिनिस्टर ने एक मैं पहला भी प्रोग्राम दे विच गल कीती सी, मैं कोरलेट करूंगा इत्थे, ते प्राइम मिनिस्टर ने इनडायरैक्टली इंडिया नूं टारगेट करके यह कहा कि भी जिहड़ियां 30% जिहड़ियां फ्लाइट्स ने उह घट कर दित्तियां नेगियां, घट कर दित्तियां जिहड़ियां इंडिया तों आउंदियां सी, ते उस दे विच इंडिया दा नाम मैंशन कीता गया कि इंडिया दे विच जिहड़ा कि हाई रिस्क है। उसके अगेंस्ट जिहड़े दूजे प्रीमियर ने न्यू साउथ वेल्स सिडनी वाली जिहड़ी स्टेट हैगी उत्थों, तां उन्होंने कहा कि भी इंडिया नूं कल्ले नूं मतलब टारगेट नहीं करना, असी अलाउ करांगे। इत्थे जिहड़ी इक गल होर मैं पहला भी करता हुंदा कि स्टेटां दी जिहड़ा कंट्रोल आ, स्टेट दा जिहड़ा कंट्रोल आ बहुत वड्डा है, उह जिहड़ा मतलब बड़ा अमेजिंग आ, बड़ा उस चीज़ नूं देख के बड़ी खुशी हुंदी है कि चाहे प्राइम मिनिस्टर आ उहदा, ਉਹ ਇਹ ਨਹੀਂ ਹੈ ਕਿ ਵੀ ਉਹ ਕੋਈ ਕਹਿ ਦਿੰਦਾ ਤੇ ਨਾਲ ਦੀ ਨਾਲ ਸਟੇਟ ਦੇ ਪ੍ਰੀਮੀਅਰ ਦਾ ਵੀ ਬਿਆਨ ਆ ਜਾਂਦਾ ਕਿ ਵੀ ਅਸੀਂ ਨਹੀਂ, ਸਾਡੇ ਵੱਲੋਂ ਓਕੇ ਆ ਜੀ। ਤਾਂ ਇੱਦਾਂ ਦੀ ਥੋੜ੍ਹੀ ਰਾਜਨੀਤਿਕ ਉਤਲ ਪੁਤਲ ਹੋਈ ਹੈ ਬੈਕਐਂਡ ਤੇ, ਬਟ ਯੈਸ ਆਸਟ੍ਰੇਲੀਆ ਕਾਫੀ ਸਪੋਰਟ ਹੋਇਆ ਔਰ ਉਹਨਾਂ ਨੇ ਕਹਿੰਦੇ ਵੀ ਜਿਹੜੇ ਆਉਣ ਵਾਲੇ ਨੇ ਉਹਨਾਂ 'ਤੇ ਵੀ ਅਸੀਂ ਧਿਆਨ ਰੱਖਾਂਗੇ ਰੱਖਾਂਗੇ, ਉਹ ਤਾਂ ਪਹਿਲਾਂ ਵੀ ਰੱਖ ਹੀ ਰਹੇ ਸੀ ਕਿ ਜਾਣ 'ਤੇ ਹੁਣ ਥੋੜ੍ਹੇ ਸਤਾਈ ਕਰ, ਜਾਣ ਵੀ ਤੁਸੀਂ ਆਸਟ੍ਰੇਲੀਅਨ ਸਿਟੀਜ਼ਨ ਹੋਗੇ ਤੁਸੀਂ ਨਹੀਂ ਜਾ ਸਕਦੇ, ਕੁਛ ਇੱਦਾਂ ਦੇ ਜਿਹੜੇ ਟੈਂਪਰੇਰੀ ਰੈਜੀਡੈਂਟਸ ਨੇ ਉਹ ਤਾਂ ਇੰਡੀਆ ਜਾ ਕੇ ਕਾਫੀ ਫਸੇ ਪਏ ਨੇ, ਉਹਨਾਂ ਨਾਲ ਤਾਂ ਸਾਡੀ ਫੋਨ ਤੇ ਮੇਰੀ ਗੱਲ ਹੋਈ ਆ ਕੁਝ ਨਾਲ, ਤਾਂ ਉਹ ਤਾਂ ਵੇਟਿੰਗ ਲਾਈਨ ਦੇ ਵਿੱਚ ਫਰੋਮ ਲੋ ਜੀ। ਅੱਛਾ ਆਪਾਂ ਦੋ ਆਖਰੀ ਸਵਾਲ ਨੇ, ਤੇ ਇੱਕ ਤਾਂ ਇਹ ਹੈਗਾ ਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਇੰਨਾ ਕਰੋਨਾ ਹੈ ਨਹੀਂ, ਇਹਦੇ ਪਿੱਛੇ ਵੀ ਕੋਈ ਰਾਜਨੀਤੀ ਹੈਗੀ ਆ ਜਾਂ ਕਿਸਾਨਾਂ ਨੂੰ ਉਠਾਉਣ ਦੀ ਗੱਲ ਕੀਤੀ ਜਾ ਰਹੀ ਆ, ਜਾਂ ਕਿਉਂਕਿ ਕੁਛ ਨਹੀਂ ਕਿਹਾ ਜਾ ਸਕਦਾ ਕਿ ਸਾਡੇ ਇੱਥੇ ਦੋਸਤ ਮਿੱਤਰ ਗਏ ਨੇ ਇੰਡੀਆ, ਪੰਜਾਬ ਦੇ ਵਿੱਚ ਪੁੱਛਿਆ ਉਹ ਕਹਿੰਦੇ ਵੀ ਹਾਂਜੀ ਅਸੀਂ ਜਾ ਕੇ ਆਏ ਜੀ, ਅਨੰਦਪੁਰ ਸਾਹਿਬ ਵੀ ਜਾ ਕੇ ਆਏ, ਅੰਮ੍ਰਿਤਸਰ ਸਾਹਿਬ ਵੀ ਜਾ ਕੇ ਆਏ, ਸਾਰੇ ਇੱਦਾਂ ਇੱਦਾਂ ਜਾ ਕੇ ਆਏ ਤੇ ਸਾਰਾ ਕੁਛ ਠੀਕ ਹੈ, ਕੋਈ ਇੱਦਾਂ ਦੀ ਕੋਈ ਗੱਲ ਹੈ ਨਹੀਂ, ਕਿ ਵਾਕਿਆ ਹੀ ਇਹ ਇੰਨਾ ਜ਼ਿਆਦਾ ਕਰੋਨਾ ਹੈ? ਮੈਨੂੰ ਤਾਂ ਲੱਗਦਾ ਵੀ ਵਾਕਿਆ ਸਹੀ ਗੱਲ ਹੈ ਵੀ ਇੰਨਾ ਜ਼ਿਆਦਾ ਕਰੋਨਾ ਹੈ, ਜਾਂ ਕਿਤੇ ਨਾ ਕਿਤੇ ਰਾਜਨੀਤੀ ਹੈਗੀ ਆ ਵੀ ਵਿਧਾ ਚੜਾ ਕੇ ਦੱਸਣ ਦੀ? ਨਹੀਂ ਇੰਨਾ ਈਜ਼ੀ ਨਹੀਂ ਸਾਨੂੰ ਲੈਣਾ ਚਾਹੀਦਾ। ਚਲੋ ਸਾਡੇ ਮੁਲਕ ਦੇ ਵਿੱਚ ਕਿਸਾਨਾਂ ਦਾ ਮੁੱਦਾ ਚੱਲਦਾ, ਵਿਦੇਸ਼ਾਂ ਦੇ ਵਿੱਚ ਤਾਂ ਨਹੀਂ ਕਿਸਾਨਾਂ ਦਾ ਮੁੱਦਾ ਚੱਲਦਾ ਜੀ। ਇੱਥੋਂ ਦੀਆਂ ਸਰਕਾਰਾਂ ਜਿਸ ਤਰੀਕੇ ਨਾਲ ਰਿਐਕਟ ਕਰਦੀਆਂ ਨੇ, ਪਿੱਛੇ ਸਾਡੇ ਕੱਲ੍ਹ ਦੀ ਖਬਰ ਆ ਗਈ ਸਾਡੇ ਵੈਸਟਰਨ ਆਸਟ੍ਰੇਲੀਆ ਦੇ ਵਿੱਚ ਕੋਈ ਇੱਦਾਂ ਦਾ ਟ੍ਰਾਂਸਮਿਸ਼ਨ ਦੀ ਥੋੜ੍ਹੀ ਜਿਹੀ ਖਬਰ ਆਈ ਸੀ, ਇੱਕਦਮ ਸਾਰੀਆਂ ਸਟੇਟਾਂ ਨੇ ਅਲਰਟ ਹੋ ਗਈਆਂ, ਤਾਂ ਇਹਨਾਂ ਸਟੇਟ ਇਹਨਾਂ ਇਹਨਾਂ ਕੰਟਰੀਜ਼ ਦੇ ਤਾਂ ਸੀਰੀਅਸ ਨਹੀਂ ਹੈ ਇਸ ਮੁੱਦੇ ਪਰ ਕਾਫੀ ਜ਼ਿਆਦਾ, ਕੁਛ ਨਾ ਕੁਛ ਤਾਂ ਹੈ, ਜਾਂ ਫਿਰ ਵਰਲਡ ਵਾਈਡ ਆ, ਕਿਸਾਨੀ ਮੁੱਦੇ ਨਾਲ ਕੋਰਲੇਟ ਨਹੀਂ ਅਸੀਂ ਕਰ ਸਕਦੇ, ਪਰ ਕੁਛ ਨਾ ਕੁਛ ਹੈ, ਕੁਛ ਨਾ ਕੁਛ ਜਿਹੜਾ। ਅੱਛਾ ਆਖਰੀ ਸਵਾਲ ਇਹ ਹੈ ਕਿ ਕੁਛ ਨਾ ਕੁਛ ਹੈ ਵੀ ਅਸੀਂ ਛੱਡ ਦਈਏ, ਬਹੁਤ ਕੁਛ ਹੈ ਅਤੇ ਸਾਰਾ ਕੁਛ ਹੀ ਹੈ ਅਸੀਂ ਮੰਨਦੇ ਹਾਂ, ਵੀ ਜਿਸ 3,45,000 ਦੀ ਗੱਲ ਕਰਦੇ ਇਹ ਅੰਕੜੇ ਉਹ ਨੇ ਜਿਹੜੇ ਰਜਿਸਟਰਡ ਨੇ, ਇਹਦੂ ਹੋ ਸਕਦਾ 4 ਲੱਖ ਤੋਂ ਵੀ ਉੱਪਰ ਕੇਸ ਹੋਣ, ਅਤੇ ਆਉਣ ਵਾਲਾ ਸਮਾਂ ਕੀ ਦੱਸਦਾ ਭਾਰਤ, ਆਉਣ ਵਾਲਾ ਸਮਾਂ ਕਿੰਨੇ ਕੁ ਸਮੇਂ ਦੇ ਵਿੱਚ ਲੱਗਦਾ ਹੈ ਕਿ ਬੱਤਰ ਹੋ ਜਾਊਗਾ ਕੰਮ ਜਾਂ ਹਜੇ ਚੱਲੀ ਜਾਊ? ਲੋਕਾਂ ਦੇ ਬਿਹੇਵੀਅਰ 'ਤੇ ਜੱਗੇ ਜੀ, ਮੇਰੇ ਖਿਆਲ 'ਤੇ ਲੋਕਾਂ ਦਾ ਬਿਹੇਵੀਅਰ ਜਦੋਂ ਤੱਕ ਡਰ ਨਹੀਂ ਉਹ ਪੈਦਾ ਹੁੰਦਾ ਜਿਹੜਾ ਪਹਿਲਾਂ ਸੀਗਾ, ਫਸਟ ਟਾਈਮ ਸੀਗਾ ਜਿਹੜਾ ਡਰ, ਜਦੋਂ ਡਰ ਪੈਦਾ ਹੋ ਗਿਆ ਤਾਂ ਇਹਦੇ ਇੱਕੋ ਇੱਕ ਇਲਾਜ ਆ ਜੀ ਸਭ ਤੋਂ ਜ਼ਿਆਦਾ ਬੈਸਟ, ਬਿਕੋਜ਼ ਵੈਕਸੀਨ ਦੀ ਡਿਲੀਵਰੀ ਜਾਂ ਵੈਕਸੀਨ ਦੀ ਇੰਜੈਕਸ਼ਨ ਨੇ ਜਿਹੜੇ ਉਹ ਇੰਨੀ ਸਪੀਡ ਨਾਲ ਨਹੀਂ ਹੋ ਸਕਦੇ ਇੰਡੀਆ ਦੇ ਵਿੱਚ ਜੀ, ਪਾਪੂਲੇਸ਼ਨ ਬਹੁਤ ਵੱਡੀ ਆ, ਔਰ ਦੂਜੀ ਵੱਡੀ ਗੱਲ ਆ ਕਿ ਪਾਪੂਲੇਸ਼ਨ ਉੱਦਾਂ ਦੀ ਹੈਗੀ ਕਿ ਉਹਨਾਂ ਨੂੰ ਜੇ ਇੱਕ ਪਿੰਡ ਦੇ ਵਿੱਚ ਇੱਕ ਲੀਡਰ ਹੈਗਾ ਜਿਹੜਾ ਉਹ ਕਹਿੰਦਾ ਕਿ ਵੀ ਕੋਈ ਕੋਈ ਗੱਲ ਨਹੀਂ ਕਰੋਨਾ ਤੋਂ ਤੁਹਾਨੂੰ ਡਰਨ ਦੀ ਕੋਈ ਗੱਲ ਨਹੀਂ ਹੈ, ਤਾਂ ਉਹਨਾਂ ਨੇ ਕਿਸੇ ਨੇ ਡਰਨਾ ਹੀ ਨਹੀਂ ਕਿਉਂਕਿ ਉਹਨੇ ਕਿਹਾ, ਤਾਂ ਉਹ ਜਿਹੜੀ ਚੀਜ਼ ਹੈਗੀ ਉਹ ਸਾਨੂੰ ਜਿਹੜਾ ਬਿਹੇਵੀਅਰ ਆ ਲੋਕਾਂ ਨੂੰ ਸਮਝਾਉਣ ਵਾਸਤੇ, ਉਹਨਾਂ ਨੂੰ ਲੋਕਾਂ ਨੂੰ ਉਸ ਚੀਜ਼ ਤੱਕ ਲੈ ਕੇ ਜਾਣ 'ਤੇ ਤਾਂ ਟਾਈਮ ਲੱਗੂਗਾ। ਮੈਨੂੰ ਇਹ ਲੱਗਦਾ ਨਹੀਂ ਹੈ ਕਿ ਛੇਤੀ ਛੇਤੀ ਇਸ ਚੀਜ਼ ਤੋਂ ਅਸੀਂ ਇੱਕਦਮ ਬਾਹਰ ਆ ਜਾਵਾਂਗੇ, ਬਿਲਕੁਲ ਜਿੱਦਾਂ ਸਿਚੁਏਸ਼ਨ ਬਣੀ ਪਈ ਆ, ਟਾਈਮ ਲਊਗਾ ਜੀ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਤੁਹਾਡੀ, ਬਿਲਕੁਲ ਧਿਆਨ ਰੱਖਣਾ ਪਏਗਾ, ਅਤੇ ਬਹੁਤ ਬਹੁਤ ਧੰਨਵਾਦ ਹੈ ਰੋਬੀ ਜੀ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ ਅਤੇ ਬਹੁਤ ਵਧੀਆ ਗੱਲਾਂ ਕੀਤੀਆਂ, ਗੱਲਾਂ ਹਜੇ ਹੋਰ ਵੀ ਬਹੁਤ ਸੀ, ਅਤੇ ਜ਼ਰੂਰ ਦੁਬਾਰਾ ਅਸੀਂ ਤੁਹਾਨੂੰ ਕੱਸ ਦੇਵਾਂਗੇ ਅਤੇ ਫਿਰ ਆਪਾਂ ਬਾਕੀ ਗੱਲਾਂ ਬਾਤਾਂ ਕਰਾਂਗੇ। ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ ਸਰ। ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ। ਰੋਬੀ ਬੈਨੀਪਾਲ ਜੀ ਆਸਟ੍ਰੇਲੀਆ ਤੋਂ ਗੱਲ ਕਰ ਰਹੇ ਸੀਗੇ, ਆਸਟ੍ਰੇਲੀਆ ਦਾ ਹਾਲ ਦੱਸ ਰਹੇ ਸੀ, ਪੂਰੀ ਦੁਨੀਆ ਦਾ ਭਾਰਤ ਦੀ ਗੱਲ ਕਰ ਰਹੇ ਸੀ, ਅਤੇ ਵਾਕਈ ਸਾਨੂੰ ਇਸ ਚੀਜ਼ ਧਿਆਨ ਰੱਖਣਾ ਚਾਹੀਦਾ। ਬ੍ਰੇਕ ਤੋਂ ਬਾਅਦ ਸਿੱਧਾ ਤੁਹਾਡੀਆਂ ਕਾਲਾਂ ਲਾਂਗੇ, ਅਤੇ ਕਾਲਾਂ ਦੇ ਵਿੱਚ ਅਸੀਂ ਜ਼ਿਕਰ ਕਰਾਂਗੇ
चलो पहला असी पंजाब दी पुरानियां यादां ताज़ा करते सी ते अज मैं चाहवांगा वी तुसी जे कोई इस तरह की महामारी इस तो पहला किहड़ियां किहड़ियां आईयां सी तुहाड़ी सुरत दे विच जां तुहानू कोई बाबे दादे कोई दसदे होणगे किस तरह की महामारी ते इस तरह की बीमारियां किहड़ियां किहड़ियां आईयां इस तो की माहौल सी किस तरह का इलाज सीगा इहो जी अज आपां गलबात करांगे पर फिलहाल ब्रेक लैणे देखदे रहो जस पंजाबी। ਹਾਜ਼ਰਾ ਜੀ ਇੱਕ ਵਾਰ ਫਿਰ ਤੇ ਫਟਾਫਟ ਕਾਲਾਂ ਵਾਲੇ ਪਾਸੇ ਚੱਲਦੇ ਹਾਂ ਤੇ ਵੈਸੇ ਹੀ ਮੈਂ ਜਿਹੜੀ ਅੱਜ ਗੱਲਬਾਤ ਕਰ ਰਿਹਾ ਸੀ ਜਿਵੇਂ ਬਾਕੀ ਤੁਸੀਂ ਸੁਣੀ ਲਈ ਹੈ ਪਹਿਲਾਂ ਰੋਬੀ ਬੈਣੀਪਾਲ ਨਾਲ ਪੰਜਾਬ ਦੇ ਹਾਲਾਤਾਂ ਦੀ ਹੀ ਇੱਕ ਵਾਰ ਅਸੀਂ ਗੱਲ ਕਰ ਰਹੇ ਖਾਸ ਤੌਰ ਤੇ ਕਰੋਨਾ ਵਾਲੇ ਜਿਹੜੇ ਹਾਲਾਤ ਨੇ ਆਕਸੀਜਨ ਦੇ ਨਾਲ 25 ਮੌਤਾਂ ਅੱਜ ਆਕਸੀਜਨ ਤੋਂ ਬਿਨਾਂ ਆਕਸੀਜਨ ਨਾ ਮਿਲਣ ਕਰਕੇ ਸਰਕਾਰੀ ਹਸਪਤਾਲਾਂ ਦੇ ਵਿੱਚ 25 ਮੌਤਾਂ ਹੋਈਆਂ ਕੌਣ ਜ਼ਿੰਮੇਵਾਰ ਇਹਨਾਂ ਦਾ ਹੋ ਸਕਦਾ ਜੀ ਕੀ ਕਹਿ ਸਕਦੇ ਸਰਕਾਰਾਂ ਨੂੰ ਬਸ ਇਹ ਹੀ ਚੀਜ਼ਾਂ ਇੰਨੇ ਸਾਲ ਹੋ ਗਏ ਦੇਖਦਿਆਂ ਨੂੰ ਕੱਲ੍ਹ ਵੀ ਅਸੀਂ ਗੱਲ ਕੀਤੀ ਸੀ ਵੀ ਕਿਸੇ ਮੂਰਤੀ 'ਤੇ 3,000 ਕਰੋੜ ਲੱਗ ਸਕਦਾ ਪਰ ਆਕਸੀਜਨ ਦਾ ਪ੍ਰਬੰਧ ਨਹੀਂ ਹੋ ਸਕਦਾ ਸੋ ਮੁੱਖ ਦੀ ਗੱਲ ਮੈਂ ਇਹ ਚਾਹੁੰਦਾ ਕਿ ਜਾਣਕਾਰੀ ਸਾਡੇ ਦਰਸ਼ਕਾਂ ਵਾਸਤੇ ਮੈਨੂੰ ਇੱਕ ਪਤਾ ਲੱਗਿਆ ਸੀ ਵੀ 1894 ਦੇ ਵਿੱਚ ਵੀ ਇੱਕ ਪਲੇਗ ਟਾਈਪ ਬਿਮਾਰੀ ਆਈ ਸੀਗੀ ਤਾਂ ਉਦੋਂ ਬਹੁਤ ਨੁਕਸਾਨ ਹੋਏ ਸੀ 1894 ਤੋਂ ਲੈ ਕੇ 1921 ਤੱਕ ਕਹਿੰਦੇ 12 ਮਿਲੀਅਨ ਇੰਡੀਆ ਦੇ ਲੋਕ ਮਰੇ ਸੀ ਉਦੋਂ 12 ਮਿਲੀਅਨ ਤੋਂ ਭਾਵ 1,20,00,000 ਲੋਕਾਂ ਦੀ ਡੈਥ ਹੋਈ ਸੀ 3 ਮਿਲੀਅਨ ਹੋਰ ਮੁਲਕਾਂ ਦੇ ਉਦੋਂ ਜਿਹੜੇ ਸੀਗੇ ਉਹ ਮਰੇ ਸੀਗੇ ਉਸ ਪਲੇਗ ਦੇ ਨਾਲ ਅਤੇ ਹੋਰ ਤੁਹਾਡੀ ਸੁਰਤ ਦੇ ਵਿੱਚ ਇੱਦਾਂ ਦੀ ਬਿਮਾਰੀ ਆਈ ਹੋਵੇ ਤਾਂ ਉਦੋਂ ਕੀ ਉਹਦਾ ਹੱਲ ਨਿਕਲਿਆ ਤਾਂ ਕੀ ਹੋਇਆ ਇਹ ਅਸੀਂ ਤਾਂ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਅਤੇ ਨਾਲ ਨਾਲ ਕੱਲ੍ਹਾਂ ਸਿਲਸਿਲਾ ਸ਼ੁਰੂ ਕਰ ਲੈਂਦੇ ਹਾਂ ਜੀ। ਹੈਲੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਹੋ ਜੀ? ਸਤਿ ਸ਼੍ਰੀ ਅਕਾਲ ਜੀ। ਸਰ ਕੌਣ ਬੋਲਦੇ ਜੀ? ਹਾਂਜੀ, ਮੈਂ ਗੁਰਮਰ ਸਿੰਘ ਘੁੰਮਣ ਬੋਲ ਰਿਹਾ ਇੰਨੀਪੈਕਸ ਤੋਂ। ਜੀ ਘੁੰਮਣ ਸਾਹਿਬ ਸਵਾਗਤ ਹੈ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ? ਇਹ ਬੜੀ ਸੀਰੀਅਸ ਗੱਲ ਚੱਲ ਰਹੀ ਹੈ ਉੱਥੋਂ ਦੇ ਸਮਾਜ ਦੀ ਜੀ, ਅਤੇ ਕੋਈ ਲਾਈਨਾਂ ਮੇਰੀ ਲਾਈਨਾਂ ਲਿਖੀਆਂ ਨੇ ਜੀ ਜੀ। ਚੰਗਾ ਖੇਡ ਜੀ ਲਿਖਿਆ ਜੀ। ਜੀ ਸਰ, ਉਹਦਾ ਰੰਗ ਸਫੇਦ ਹੋ ਰਿਹਾ ਹੈ, ਉਸੋ ਨੇ ਸਮਾਜ ਦੀ ਗੱਲ ਕੀਤੀ ਹੈ ਜੀ। ਬਿਲਕੁਲ, ਮਤਲਬ ਪੰਜਾਬ ਇੰਡੀਆ ਸਾਰੀ ਏਦਾਂ ਹੀ ਹਾਲ ਹੈ ਜੀ ਜੀ। ਲਹੂ ਦਾ ਰੰਗ ਸਫੇਦ ਹੋ ਰਿਹਾ ਹੈ, ਇਹ ਕਹਿੰਦੇ ਹੋਏ ਹੋਰ ਖੇਡ ਹੋ ਰਿਹਾ ਹੈ ਜੀ। ਪਿਓ ਪੁੱਤਰ ਦੀ ਹੁਣ ਬਣ ਨਹੀਂ ਪਾਉਂਦੀ, ਪਿਓ ਪੁੱਤਰ ਦੀ ਹੁਣ ਬਣ ਨਹੀਂ ਪਾਉਂਦੀ, ਮਾਂ ਧੀ ਵਿੱਚ ਮਤਭੇਦ ਹੋ ਰਿਹਾ ਹੈ ਜੀ। ਅੱਗੇ ਲਿਖਿਆ ਜੀ, ਜੀ ਜੰਮਣ ਤੋਂ ਪਹਿਲਾਂ ਹੀ ਕਤਲ ਕਰ ਦਿੰਦੇ ਜੀ, ਭਰੂਣ ਹੱਤਿਆ ਦੀ ਗੱਲ ਕੀਤੀ ਹੈ। ਬਿਲਕੁਲ ਜੀ, ਜੰਮਣ ਤੋਂ ਪਹਿਲਾਂ ਹੀ ਨੇ ਕਤਲ ਕਰ ਦਿੰਦੇ, ਕੁੜੀ ਜੰਮਣ ਤੋਂ ਪਰਹੇਜ ਹੋ ਰਿਹਾ ਹੈ ਜੀ। ਬਣੇ ਰਿਸ਼ਤੇ ਕਈ ਟੁੱਟਦੇ ਪਏ ਨੇ, ਬਣੇ ਰਿਸ਼ਤੇ ਕਈ ਟੁੱਟਦੇ ਪਏ ਨੇ, ਪੁਆੜੇ ਦੀ ਜੜ ਦਹੇਜ ਹੋ ਰਿਹਾ ਹੈ, ਪੁਆੜੇ ਦੀ ਜੜ ਦਹੇਜ ਹੋ ਰਿਹਾ ਹੈ ਜੀ। ਛੋਟਾ ਰੱਖਿਓ ਜੀ, ਆਪਣੇ ਕੋਲ ਸਮਾਂ ਬਹੁਤ ਥੋੜਾ ਜੀ ਚਾ ਜੀ। ਬਸ ਛੋਟਾ ਹੀ ਹੈ ਜੀ ਜੀ। ਅੱਛਾ, ਹਾਂਜੀ ਸਰ, ਛੋਟਾ ਹਾਂਜੀ ਹਾਂਜੀ। ਪੰਜਾਬੀ ਬੋਲਣ ਤੋਂ ਹੁਣ ਸ਼ਰਮ ਹੈ ਆਉਂਦੀ ਜੀ, ਪੰਜਾਬੀ ਬੋਲਣ ਤੋਂ ਹੁਣ ਸ਼ਰਮ ਹੈ ਆਉਂਦੀ, ਇੰਗਲੈਂਡ ਦਾ ਐਸਾ ਕਰੇਜ਼ ਹੋ ਰਿਹਾ ਹੈ, ਬਗੈਰ ਚਾਂਦੀ ਪਹੀਆਂ ਤੋਂ ਫਾਈਲ ਨਹੀਂ ਤੁਰਦੀ, ਬਗੈਰ ਚਾਂਦੀ ਦੇ ਪਹੀਆਂ ਤੋਂ ਫਾਈਲ ਨਹੀਂ ਤੁਰਦੀ, ਖਾਣ ਪੀਣ ਦਾ ਐਸਾ ਰੁਝਾਨ ਤੇਜ਼ ਹੋ ਰਿਹਾ ਹੈ ਜੀ। ਅੱਗਿਆ ਜੀ, ਮੈਚ ਦੇਖਣ ਨੂੰ ਦਿਲ ਨਹੀਂ ਮੰਨਦਾ, ਮੈਚ ਵੇਖਣ ਨੂੰ ਦਿਲ ਨਹੀਂ ਮੰਨਦਾ, ਫਿਕਸ ਕਰਕੇ ਮੈਚ ਖੇਡ ਹੋ ਰਿਹਾ ਹੈ, ਕਮਿਸ਼ਨਾਂ ਦੇ ਗੱਫੇ ਹੁਣ ਛੱਡ ਨਹੀਂ ਸਕਦੇ, ਉਸ ਘਰ ਸਾਡਾ ਹੁਣ ਬਹੁਤ ਫੇਰ ਹੋ ਰਿਹਾ ਹੈ। ਅਖੀਰ ਤਿਆ ਜੀ, ਇਹ ਕਾਲੇ ਤਨ ਦੀਆਂ ਬਰਕਤਾਂ ਨੇ ਜੀ, ਇਹ ਕਾਲੇ ਤਨ ਦੀਆਂ ਬਰਕਤਾਂ ਨੇ, ਚੀਜ਼ਾਂ ਦਾ ਦੂਣਾ ਦਿਨਾਂ ਡੇਟ ਹੋ ਰਿਹਾ ਹੈ, ਹਰ ਪਾਸੇ ਭਗਦੜ ਮੱਚੀ ਹੋਈ ਹੈ, ਹਰ ਪਾਸੇ ਹੁਣ ਤਾਂ ਜ਼ਿਆਦਾ ਹੀ ਹੈ ਨਾ, ਹੁਣ ਹਰ ਪਾਸੇ ਭਗਦੜ ਮੱਚੀ ਹੋਈ ਹੈ, ਫਿਰ ਵੀ ਇੰਡੀਆ ਗ੍ਰੇਟ ਹੋ ਰਿਹਾ ਹੈ, ਫਿਰ ਵੀ ਇੰਡੀਆ ਗ੍ਰੇਟ ਹੋ ਰਿਹਾ ਹੈ। ਬਿਲਕੁਲ ਜੀ, ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਘੁੰਮਣ ਸਾਹਿਬ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਗੁਰੂ ਦੇ ਸਿੱਖਾਂ ਨੇ ਕਿਸ ਤਰ੍ਹਾਂ ਲੰਗਰ ਲਾਇਆ ਆਕਸੀਜਨ ਦਾ। ਹਾਂਜੀ ਹਾਂਜੀ, ਇਹ ਵੀ ਬਹੁਤ ਵਧੀਆ ਤੁਸੀਂ ਕੀਤਾ।
ਦਿੱਲੀ 'ਚ ਜਿਹੜੀ ਹੈਗੀ ਹੈ ਨਾ ਮਾਇਆਪੁਰੀ ਦੇ ਵਿੱਚ, ਹਾਂਜੀ, ਉੱਥੇ 800 ਸਿਲੰਡਰਾਂ ਦੀ ਪ੍ਰੋਡਕਸ਼ਨ ਹੈ ਅਤੇ ਉਹ ਕਹਿੰਦੇ ਜੀ ਆਓ ਸਿਲੰਡਰ ਆਪਣਾ ਭਰਵਾ ਕੇ ਲੈ ਜਾਓ। ਬਿਲਕੁਲ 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 ਸਹੀ ਕਿਹਾ ਜੀ ਤੁਸੀਂ, ਅਸੀਂ ਸਲਿਊਟ ਕਰਦੇ ਜੀ ਅਸੀਂ ਇਸ ਲੰਗਰ ਨੂੰ ਜੀ ਸਿੱਖਾ ਜੱਜ। ਔਰ ਉਧਰੋਂ ਗਾਜ਼ੀਆਬਾਦ ਦੇ ਵਿੱਚ ਉਹਨਾਂ ਨੇ ਕੁਛ ਐਸਾ ਪ੍ਰੋਗਰਾਮ ਕੀਤਾ ਜੀ ਕਿ ਉੱਥੇ ਆਕਸੀਜਨ ਜਿਹਨਾਂ ਦੀ ਘੱਟ ਹੈ ਥੋੜ੍ਹੀ ਜਿਹੀ, ਉੱਥੇ ਉਹਨਾਂ ਨੇ ਬੈੱਡ ਲਗਾ ਕੇ ਕਾਰ ਦੇ ਵਿੱਚ ਵੀ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਆਕਸੀਜਨ ਸਪਲਾਈ ਕਰ ਰਹੇ ਨੇ। ਵਾਹ ਜੀ, ਇਸ ਤਰ੍ਹਾਂ ਗੁਰਦੁਆਰੇ 'ਚ ਇਹਨਾਂ ਨੇ ਪ੍ਰਬੰਧ ਕੀਤਾ। ਵਾਹ ਜੀ ਵਾਹ। ਦੇਖੋ ਜੀ ਅਸੀਂ ਅਗਰ ਪੂਰੇ ਦੁਨੀਆ ਦੇ ਵਿੱਚ ਗੱਲ ਕਰੀਏ ਤਾਂ ਸਿੱਖ ਕੌਮ ਨੇ ਜਿੱਥੇ ਲੰਗਰ ਦੀ ਸ਼ੁਰੂਆਤ ਪ੍ਰਸ਼ਾਦੇ ਤੋਂ ਹੋਈ ਸੀਗੀ ਅਤੇ ਉੱਥੇ ਹਰ ਤਰ੍ਹਾਂ ਦਾ ਲੰਗਰ, ਗਿਆਨ ਦਾ ਲੰਗਰ, ਹਰ ਤਰ੍ਹਾਂ ਦਾ ਲੰਗਰ ਅਸੀਂ ਗੱਲ ਕਰੀਏ ਤਾਂ ਮੁਹੱਈਆ ਕਰਾਇਆ ਗੁਰੂਆਂ ਦੇ। ਵੈਸੇ ਤੇ ਵਿੱਚ ਇਹ ਵੈਸੇ ਤੇ ਸੋਮਰਾ ਦਾ ਵੀ ਲੰਗਰ ਲਾਉਂਦੇ ਨੇ, ਹਰ ਪਾਸੇ ਲੰਗਰ ਲਾਉਂਦੇ ਨੇ। ਅੱਛਾ ਜੀ, ਹਾਂਜੀ ਜੀ ਜੀ, ਸੋਮਰਾ ਦਾ ਲੰਗਰ ਬਈ ਆਪੋ ਆਓ ਜੀ ਤੇ ਕਰਕੇ ਮੈਂ ਤੇ ਐਸੇ ਕਰ ਰਿਹਾ। ਪਰ ਇਹ ਜਿਹੜਾ ਕਰੋਨਾ ਹੈ ਨਾ, ਦੇਖੋ ਇਹਦਾ ਕਿਸੇ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਇਹਦਾ ਕੀ ਹੋਣਾ ਕਿਸੇ ਨੂੰ ਇਹ, ਇਸ ਕਰਕੇ ਬਈ ਗੁਡਸ ਐਂਡ ਸ਼ੁੱਡ ਪ੍ਰਵੇਲ ਜੀ। ਕਿਉਂਕਿ ਸਾਡੇ ਟਰੰਪ ਸਾਹਿਬ ਨੇ ਤੇ ਜਨਵਰੀ 'ਚ ਇੰਜੈਕਸ਼ਨ ਲਵਾ ਦਿਆ ਸੀ ਆਪੋ ਤੇ ਆਪਣੀ ਪਤਨੀ ਨੂੰ ਜੋ ਕੋਈ ਆਇਆ ਵੇ। ਹਾਂਜੀ ਹਾਂਜੀ, ਤੇ ਉਹਦਾ ਹਾਂ ਅੱਛਾ ਆਪਣਾ ਖੁਰਾਨਾ ਸਾਹਿਬ, ਮੈਂ ਚਾਹਾਂਗਾ ਕਿ ਕੋਈ ਇਸ ਤਰ੍ਹਾਂ ਦੀ ਪਹਿਲਾਂ ਮਹਾਂਮਾਰੀ ਤੁਹਾਡੇ ਜ਼ਿਹਨ ਦੇ ਵਿੱਚ ਹੋਵੇ, ਚੇਤਿਆਂ 'ਚ ਹੋਵੇ ਤਾਂ ਉਹ ਜ਼ਰੂਰ ਸਾਂਝੀ ਕਰੋ ਵੀ ਕੀ ਸੀਗੀ ਅਤੇ ਉਹਦਾ ਕੀ ਹੱਲ ਨਿਕਲਿਆ ਸੀ। ਦੇਖੋ ਪੜ੍ਹਦੇ ਹੁੰਦੇ ਸਾਂ ਕਿ ਸੁਣਦੇ ਹੁੰਦੇ ਸਾਂ ਬਜ਼ੁਰਗਾਂ ਕੋਲੋਂ ਕਿ ਹੈਜ਼ਾ ਇੱਕ ਵਾਰੀ ਬੜਾ ਫੈਲਿਆ ਸੀ। ਹੈਜ਼ਾ, ਹਾਂਜੀ, ਪਲੇਗ, ਚੇਚਕ ਫੈਲੀ, ਚੇਚਕ ਫੈਲੀ, ਹਾਂ ਇਸ ਤਰ੍ਹਾਂ ਆਈ ਸੀ ਅਤੇ ਆਇਆ ਸੀ ਪਿੱਛੇ ਇਸ ਤਰ੍ਹਾਂ ਮਹਾਂਮਾਰੀਆਂ ਸੁਣਦੇ ਹੁੰਦੇ ਸਾਂ। ਪਰ ਇਹ ਜਿਹੜੀ ਹਾਲੇ ਤੱਕ ਕਿਸੇ ਨੂੰ ਸਮਝ ਨਹੀਂ ਲੱਗਦੀ ਵੀ ਹੋ ਕੀ ਰਿਹਾ। ਨਾਲੇ ਤਾਂ ਮੈਂ ਤੁਹਾਡੇ ਤੁਹਾਡੇ ਇਸ ਪ੍ਰੋਗਰਾਮ ਦੇ ਥਰੂ ਇਹ ਕਹਾਂਗਾ ਕਿ ਜੇ ਤੁਸੀਂ ਟੀਕਾ ਲਵਾ ਵੀ ਰਿਹਾ ਨਾ, ਭਾਰਤ ਦੇ ਵਿੱਚ ਜਿਵੇਂ ਹਾਲ ਹੈਗਾ ਹੁਣ ਕੋਰੋਨਾ ਦਾ, ਤੇ ਕੋਈ ਤੁਹਾਡੇ ਜਾਣ ਪਛਾਣ ਵਾਲੇ ਨਾਲ ਕਿਸੇ ਨਾਲ ਗੱਲਬਾਤ ਹੋਈ ਹੋਵੇ, ਕੋਈ ਮਾਹੌਲ ਦੱਸਿਆ ਹੋਵੇ ਕਿਸੇ ਨੇ ਵੀ ਸਾਡੇ ਇਹ ਇਦਾਂ ਦਾ ਹੋਇਆ, ਇਹ ਕੋਰੋਨਾ ਤੋਂ ਵਿੱਚੋਂ ਨਿਕਲੇ ਨੇ? ਦੇਖੋ ਨਿਕਲ ਤੇ ਰਹੇ ਨੇ, ਮੇਰਾ ਬ੍ਰਦਰ ਦੀ ਗੱਲ ਹੋਈ ਸੀ ਬਹੁਤ ਪਹਿਲੇ, ਕਹਿੰਦੇ ਸਾਨੂੰ ਸਾਰਿਆਂ ਨੂੰ ਹੋਇਆ। ਅੱਛਾ, ਅੱਜ ਤੋਂ 2-3 ਮਹੀਨੇ ਪਹਿਲੇ ਆ। ਹੁਣ ਹੋਇਆ ਕਿ ਪੂਰਾ ਜਿਸ ਵਕਤ ਹੁੰਦਾ ਨਾ ਪੂਰੇ ਪੂਰੇ ਪਰਿਵਾਰ ਨੂੰ ਹੁੰਦਾ। ਸਾਰਾ ਇਹ ਨਵੀਂ ਨਵੀਂ ਉਹਦੀ ਕਿਸਮ ਆ ਗਈ ਨਾ ਜੀ, ਨਵੀਂ ਕਿਸਮ ਆ ਗਈ ਕੋਈ ਇਹਦੀ 2.1.617 ਜਿਹੜੀ ਆਈ ਆ। ਨਹੀਂ ਨਹੀਂ, ਜਿਹੜੇ ਕਿਸੇ ਦੇਖੋ ਕਿਸੇ ਨੂੰ ਸਮਝ ਨਹੀਂ ਲੱਗ ਰਹੀ ਪਹਿਲੀ ਗੱਲ, ਔਰ ਦੂਜੀ ਗੱਲ ਹੈ ਕਿ ਜਿਹੜੀ ਇਹ ਸੈਕਿੰਡ ਵੇਵ ਹੈ ਐਂਡ ਦੇ ਆਰ ਐਕਸਪੈਕਟਿੰਗ ਕਿ ਥਰਡ ਵੇਵ ਵੀ ਆਏਗੀ। ਓਹ ਅੱਛਾ ਜੀ, ਚਲੋ ਜੀ, ਪਰਮਾਤਮਾ ਸੁਣ ਰਹੇ ਆ, ਪਰਮਾਤਮਾ ਭਲੀ ਕਰੇ। ਉਹ ਹੀ ਹੈਗਾ ਜੀ, ਵਾਹਿਗੁਰੂ ਅੱਗੇ ਅਰਦਾਸ ਕਰੀਏ ਤੇ ਜਿਵੇਂ ਅਸੀਂ ਕਰ, ਇਹ ਹੈ ਕਿ ਇਹਦੇ ਵਿੱਚ ਜਿਹੜਾ ਬਲੈਕ ਵਿੱਚ ਇੱਕ ਜਿਹੜਾ ਸਾਡੀ ਇੰਡੀਅਨ ਗੌਰਮੈਂਟ ਜਿਹੜਾ ਇੱਕ ਐਗਜੈਕਸ਼ਨ ਹੈ ਆਪੋ ਤੇ 40 ਦਾ ਲੈ ਰਹੇ ਨੇ, ਬਾਕੀ ਸਟੇਟ ਨੂੰ 200-300, ਬਾਕੀ ਤੇ ਨਾਲੇ ਪ੍ਰਾਈਵੇਟ ਹਸਪਤਾਲ ਨੂੰ ਤੁਸੀਂ 300 ਦਾ ਕਿਉਂ ਦੇ ਰਹੇ ਹੋ? ਹਾਂਜੀ, ਨਹੀਂ ਹੁਣ ਇਹਨਾਂ ਨੇ ਕਰਤਾ ਜੀ, ਹੁਣ ਮੇਰੇ ਖਿਆਲ ਮਹਿੰਗਾ ਕਰਤਾ ਕਿ ਮੇਰੇ ਖਿਆਲ ਸ਼ਾਇਦ 15,000 ਦੇ ਨਵੇਂ ਅੱਜ ਕੋਈ ਦੱਸ ਰਹੇ ਸੀ ਇੰਡੀਆ ਤੋਂ। ਉਹ ਜਿਹੜਾ ਇਸ ਤਰ੍ਹਾਂ ਹੈਗਾ ਬਲੈਕ ਹੋ ਰਹੀ ਹੈ। ਹਾਂਜੀ, 15,000-15,000 ਦਾ ਇੰਜੈਕਸ਼ਨ ਤੇ 3 ਲੱਗਣਗੇ ਕਹਿੰਦੇ। ਹਾਂਜੀ, 50,000-50,000 ਦਾ ਪਤਾ ਲੁੱਟ ਪਾਈ ਹੋਈ ਹੈ ਲੋਕ ਪ੍ਰਾਈਵੇਟ ਹਸਪਤਾਲ। ਬਿਲਕੁਲ ਬਿਲਕੁਲ, ਚਲੋ ਮਿਹਰਬਾਨੀ ਜੀ, ਮਿਹਰਬਾਨੀ ਕਰਨਾ, ਜਿਹੜੇ ਜਿਹਨਾਂ ਨੇ ਸੇਵਾ ਦਾ ਜਜ਼ਬਾ ਰੱਖਿਆ ਮੈਂ ਉਹਨਾਂ ਨੂੰ ਸਲੂਟ ਕਰਨਾ ਕਿ ਵਾਈ ਲੈਟ ਦ ਗੁੱਡ ਸੈਂਸ ਪ੍ਰਵੇਲ। ਔਰ ਬਾਬਾ ਕਰੋਨਾ ਬਾਬਾ ਤੂੰ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਮਨਜੀਤ ਸਿੰਘ ਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਜੀ? ਹਾਂਜੀ, ਸਾਨੂੰ ਸੁਣਿਆ ਜੀ 47 ਜੀ ਕਹਿੰਦੇ ਜਦੋਂ ਖਰਾਬਾ ਆਏ ਉਦੋਂ ਬੜੀ ਬਿਮਾਰੀ ਆਈ ਸੀ ਆਪਣੀ। 47 ਜਦੋਂ ਇੱਧਰ ਉੱਧਰ ਗਏ ਨੇ ਉਦੋਂ ਤਾਂ ਬਹੁਤ, ਇੱਕ ਤਾਂ ਮੇਰੇ ਖਿਆਲ 10 ਲੱਖ ਦੇ ਕਰੀਬ ਵੈਸੇ ਲੋਕ ਮਰ ਗਏ ਸੀ ਉਦੋਂ, ਤੇ ਉਦੋਂ ਫਿਰ ਮੇਰੇ ਖਿਆਲ ਬਿਮਾਰੀ ਉਦੋਂ ਵੀ ਆਈ ਸੀ ਕੋਈ ਸ਼ਾਇਦ ਹਾਇਜ਼ਾ ਟਾਈਪ। ਉਦੋਂ ਵੀ ਕਾਫੀ ਹੈਜਾ ਵਗੈਰਾ ਬਿਮਾਰੀ ਬਹੁਤ ਸਾਰੀ ਆਈ ਸੀ ਤੇ ਬਾਕੀ ਜਿਹੜੇ ਆਕਸੀਜਨ ਦੀ ਕਮੀ ਮੈਨੂੰ ਅੱਜ ਵੀ ਫੋਨ ਆਇਆ ਸੀਗਾ ਉਹਦੀ ਸਿਸਟਰ ਦੀ ਡੈਥ ਹੋ ਗਈ। ਅੱਛਾ, ਉਹ ਇੱਧਰ ਬੰਗਿਆਂ ਦੇ ਏਰੀਏ ਸੀ ਫਵਾੜੇ ਆਏ ਉੱਥੇ ਕਹਿੰਦੇ ਆਕਸੀਜਨ ਜਲੰਧਰ ਲੈ ਜਾਓ, ਪਹਿਲੇ ਜਲੰਧਰ ਦੇ ਛਾਉਣੀ ਦੇ ਲਾਗੇ ਸੀਗੇ ਤੇ ਉਹਦੀ ਡੈਥ ਹੋ ਗਈ ਤੇ ਇਹ ਦੇ ਲਓ। ਮੈਂ ਅੱਜ ਮੈਨੂੰ ਅੱਜ ਵੀ ਬੰਦੇ ਮਿਲੇ, ਕੱਲ੍ਹ ਵੀ ਮਿਲੇ, ਉਹ ਕਹਿੰਦੇ ਵੀ ਇੰਡੀਆ ਤੁਹਾਡਾ ਏਡਾ ਵੱਡਾ ਸਟਰੋਂਗ ਕੰਟਰੀ ਆ, ਤੀਜੇ ਚੌਥੇ ਨੰਬਰ ਚ ਕਹਾਉਂਦਾ ਵੀ ਅਸੀਂ ਆਹ ਕੁਛ ਆ, ਉੱਥੇ ਆਕਸੀਜਨ ਮੁੱਕ ਗਈ। ਔਰ ਇਹ ਵੀ ਐਡੀ ਛੇਤੀ ਅਜੇ ਤਾਂ ਮਤਲਬ ਜੁੰਮਾ 4 ਰੋਜ਼ ਹੋਏ ਅਜੇ ਤਾਂ, ਹੁਣੇ ਹਜੇ ਸ਼ੁਰੂ ਹੋਇਆ ਮਾਹੌਲ ਤੇ ਹੁਣੇ ਆਕਸੀਜਨ ਮੁੱਕ ਗਈ। ਹਾਂਜੀ ਹਾਂਜੀ, ਦੱਸੋ
ਕੀ ਹਾਲ ਹੈ ਉਹ ਤਾਂ ਹੁਣ ਜਰਮਨ ਵਾਲਿਆਂ ਨੇ ਸਿਰਫ ਇਹਨਾਂ ਨੂੰ ਹੈਲਪ ਦਿੱਤੀ ਆ ਹਾਂਜੀ ਤੇ ਜਿਹੜੀ ਆਕਸੀਜਨ ਦੀ ਹੈ ਤੇ ਬਾਕੀ ਹੋਰ ਕੰਟਰੀ ਤਾਂ ਹੁਣ ਕੋਈ ਹੈਲਪ ਨਹੀਂ ਕਰ ਰਿਹਾ ਇਹਨਾਂ ਦੀ ਹਾਂਜੀ ਹਾਂਜੀ ਚਲੋ ਮਿਹਰਬਾਨੀ ਜੀ ਮਨਜੀਤ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਣੇ ਹੋ ਸਰਦਾਰ ਸੁਰਿੰਦਰ ਸਿੰਘ ਜੀ ਸਰਦਾਰ ਜਗਤਾਰ ਸਿੰਘ ਜੱਗੀ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਵਾਗਤ ਜੀ ਕੀ ਸਾਂਝਾ ਕਰਨਾ ਚਾਹੁੰਦੇ ਜੀ ਮਾਹੌਲ ਤੁਸੀਂ ਸਾਰਾ ਦੇਖ ਲਿਆ ਇੱਕ ਵਾਰ ਫਿਰ ਚਿੰਤਾਜਨਕ ਸਥਿਤੀ ਬਣੀ ਹੋਈ ਹੈ ਭਾਰਤ ਦੀ ਹਾਂਜੀ ਬਿਮਾਰੀਆਂ ਤਾਂ ਜੱਗੀ ਵੀਰੇ ਬਹੁਤ ਆਉਂਦੀਆਂ ਰਹੀਆਂ ਅੱਗੇ ਵੀ ਪਰ ਇੱਦਾਂ ਸਾਰੇ ਵਰਲਡ 'ਚ ਨਾਸੀ ਹੁੰਦੀਆਂ ਜਿੱਦਾਂ ਭਾਰਤ 'ਚ ਹੋ ਗਈ ਕੋਈ ਅਮਰੀਕਾ 'ਚ ਹੋ ਗਈ ਕੋਈ ਕੈਨੇਡਾ 'ਚ ਹੋ ਗਈ ਕੋਈ ਆਸਟ੍ਰੇਲੀਆ 'ਚ ਹੋ ਗਈ ਤੇ ਇਕੱਲੇ ਇਕੱਲੇ ਮੁਲਕਾਂ 'ਚ ਹੁੰਦੀਆਂ ਸੀ ਹੈਨਾ ਹਾਂਜੀ ਹਾਂਜੀ ਚੇਚਕ ਸੀਗੀ ਆਪਣੇ ਪਿਪਲੀ ਹੋਟੀ ਵੀ ਬਹੁਤ ਹੋਈ ਤੇ ਹੁਣ ਇਹਦਾ ਖੜਮਾਸ ਮੱਚ ਗਿਆ ਉਦਾਂ ਮੌਤਾਂ ਤਾਂ ਉਦਾਂ ਬਹੁਤ ਹੁੰਦੀਆਂ ਆਪਣੇ ਪੰਜਾਬ 100 ਦੀ ਐਵਰੇਜ ਤਾਂ ਵੈਸੇ ਹੀ ਆ ਜਿਹੜੀ ਟੀਬੀ ਨਾਲ ਆਪਣੇ ਕੈਂਸਰ ਨਾਲ ਕਾਲੇ ਪੀਲੀਏ ਨਾਲ ਤੇ ਐਕਸੀਡੈਂਟ ਨਾਲ 30-35 ਮੌਤਾਂ ਰੋਜ਼ ਜੀ ਮਤਲਬ ਹਜੇ ਇਹ ਤਾਂ 50-60 ਹੀ ਆ ਮੈਂ 100-150 ਮੌਤ ਵੈਸੇ ਹੀ ਪੰਜਾਬ ਦੀ ਐਕਸੀਡੈਂਟਾਂ ਨਾਲ ਪਾ ਲਾ ਕੇ ਜੇ ਕਰੀਏ ਪਰ ਇਹ ਇਹ ਸਿਸਟਮ ਦੀ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਇਹ ਤਾਂ ਸਿਸਟਮ ਦੀ ਗੱਲ ਤਾਂ ਭਾਵੇਂ 24 ਘੰਟੇ ਕਰੀ ਜਾਓ ਤਾਂ ਸਿਸਟਮ ਕਦੋਂ ਬਣੂ ਇੰਡੀਆ ਦੇ ਵਿੱਚ ਆਉਣ ਵਾਲੇ ਸਮੇਂ 'ਚ ਕੀ ਲੱਗਦਾ ਤੁਹਾਨੂੰ ਕਿ ਹੁਣ ਠੀਕ ਹੋ ਜਾਏਗਾ ਜਾਂ ਹਜੇ ਵਧੀ ਜਾਏਗਾ ਤੀਜੀ ਵੇਵ ਜਿਵੇਂ ਤੁਸੀਂ ਤੇ ਧਰਮਾਂ 'ਚੋਂ ਬਾਹਰ ਨਹੀਂ ਆਉਂਦੇ ਨਾ ਉਹ ਧਰਮਾਂ 'ਚ ਲੋਕ ਫਸੇ ਹੋ ਲੜਾ ਕੇ ਕੋਈ ਧਰਮ ਦੀ ਲੜਾਈ ਕਰਾ ਕੇ ਕੋਈ ਮੁਸਲਮਾਨ ਕੋਈ ਹਿੰਦੂ ਸਿੱਖ ਲੜਾ ਲੜੂ ਕੇ ਵੋਟਾਂ ਲੈ ਕੇ ਪਰੇ ਉਹ ਨਹੀਂ ਸੋਧਣਾ ਜੱਗੀ ਵੀਰ ਜਾਤਾਂ ਹੀ ਧਰਮ 'ਚੋਂ ਬਾਹਰ ਨਹੀਂ ਲੋਕ ਆਉਂਦੇ ਨਾ ਉੱਤੇ ਨਹੀਂ ਗੱਲ ਸੂਤ ਹੋਣੀ ਜੇ ਇੱਥੇ ਹੁਣ ਕੋਈ ਦੇਖਿਆ ਰੌਲਾ ਤੁਸੀਂ ਧਰਮਾਂ ਦਾ ਨਹੀਂ ਜੀ ਨਹੀਂ ਕੋਈ ਨਹੀਂ ਹੋਊਗਾ ਇੱਥੇ ਤੇ ਅਮਰੀਕਾ ਦੇ ਵਿੱਚ ਤਾਂ ਲੱਗਦਾ ਜੀ ਠੀਕ ਹੋ ਜਾਏਗਾ ਮਾਹੌਲ ਹੁਣ ਕਾਫੀ ਕੇਸ ਘੱਟ ਆਉਂਦੇ ਨੇ ਰੋਜ਼ ਤੇ ਨਵੇਂ ਕੇਸ ਜਿਹੜੇ ਨੇ ਹੈਗੇ ਨੇ ਹਜੇ ਵੀ 40-50 ਹਜ਼ਾਰ ਦੇ ਰੋਜ਼ ਤਕਰੀਬਨ ਤੇ ਹੁਣ ਹਿੰਦੁਸਤਾਨ ਨੂੰ ਤਾਂ ਜੇ ਦੇਖੀਏ ਤਾਂ ਉਹ ਐਵੇਂ ਜਿੱਦਾਂ ਨਾ ਕੋਈ ਬਾਹਰੋਂ ਜਿੱਦਾਂ ਹੁਣ ਸਾਡਾ ਘਰ ਆ ਉਹਦੀ ਛੱਤ ਖੜੀ ਆ ਜੇ ਉਹ 'ਚੋਂ ਬਾਲੇ ਗਾਡਰ ਕੱਢ ਤਾਂ ਸਭ ਕੋਲ ਗਲਿਆ ਪਿਆ ਉੱਪਰ ਉਹ ਖੜੀ ਆ ਵਾ ਆਸਰੇ ਜੇ ਆ ਜਿੱਦਾਂ ਹੈ ਨਾ ਇੱਦਾਂ ਹੀ ਜਿਹੜਾ ਸਾਡਾ ਹਿੰਦੁਸਤਾਨ ਇਹ ਤਾਂ ਹੁਣ ਐਵੇਂ ਖੜਾ ਹੀ ਆ ਅੰਦਰੋਂ ਖੋਖਲਾ ਹੋਇਆ ਪਿਆ ਤਾਂ ਬੇੜਾ ਗਰਕ ਕਰਤਾ ਨਹੀਂ 6-7 ਸਾਲਾਂ 'ਚ ਬਿਲਕੁਲ ਹੀ ਹੈ ਸਭ ਕੋਲ ਹਿੱਲ ਗਿਆ ਕੋਈ ਲਾਅ ਨਹੀਂ ਕੋਈ ਕਾਨੂੰਨ ਨਹੀਂ ਸਾਰਾ ਕੁਛ ਆਪਣੇ ਦੋਹਾਂ ਨੇ ਹੱਥਾਂ 'ਚ ਲੈ ਲਿਆ ਨਹੀਂ ਜੋ ਇਹ ਚਾਹੁੰਦੇ ਉਹ ਹੀ ਕਰਦੇ ਹੈ ਨਾ ਬਿਲਕੁਲ ਜੀ ਬਿਲਕੁਲ ਉੱਥੇ ਤਾਂ ਬੇੜਾ ਗਰਦੇ ਕਿੱਦਾਂ ਲੋਕ ਮਰਨ ਡਏ ਉਹ ਆਕਸੀਜਨ ਦੇਖੋ ਦੋ ਪਲਾਂਟ ਆਪਣੇ ਪੰਜਾਬ 'ਚ ਬੰਦ ਪਏ ਆ ਕਿੰਨੇ ਬਾਹਰ ਨੂੰ ਆਕਸੀਜਨ ਸਪਲਾਊਟ ਕਰ ਦਿੱਤੀ ਆਕਸੀਜਨ ਦੱਸੋ ਤੁਹਾਡੇ ਆਪਣੇ ਚੱਲਣ ਡਿਆ ਤੁਸੀਂ ਬਾਹਰ ਨੂੰ ਸਟੋਰ ਕਰਨ ਡਏ ਹੋ ਉਦੋਂ ਤੇ ਦੂਆ ਜਦੋਂ ਨਾ ਪਲੇਗ ਫੈਲੀ ਆ ਹਾਂਜੀ ਤੇ ਉਦੋਂ ਦੋ ਕਿੱਸੇ ਲਿਖੇ ਸੀ ਸਾਧੂ ਸੁਆਰਪ ਨੇ ਤੇ ਦਇਆ ਸੋ ਨੇ ਪਲੇਗ ਦਾ ਲਿਖਿਆ ਸੀ ਤੇ ਉਹ ਤੁਹਾਡੇ ਤਾਂ ਮੰਨਣ ਵਾਲੀਆਂ ਨਹੀਂ ਗੱਲਾਂ ਨਾ ਤੁਸੀਂ ਮੰਨਣੇ ਨਾ ਅਸੀਂ ਕਿਸੇ ਨੂੰ ਮਨਾਉਣੀਆਂ ਪਰ ਹੁਣ ਉਹੀ ਜੋ ਰੱਬ ਨੇ ਕਰਨਾ ਮੈਂ 4 ਲਾਈਨਾਂ ਸੁਣਾਉਣਾ ਹੈ ਤਾਂ ਲੰਮਾ ਬਹੁਤ ਛੋਟਾ ਹੀ ਛੋਟੇ ਰੱਖੋ ਹੁਣ ਹਾਂ ਇਹ ਮਨ ਨੱਥ ਹੈ ਕਸਮ ਦੇ ਹੱਥ ਤੇਰੀ ਤੇਰੇ ਬਸ ਨਾ ਦੇਖ ਵਿਚਾਰ ਕਰਕੇ ਬੰਦਾ ਸੋਚ ਹੋਰ ਹੋਰ ਬਾਤਾਂ ਹੋਵੇ ਹੋਰ ਹੀ ਵੇਖ ਤਿਆਰ ਕਰਕੇ ਬੰਦਾ ਸੋਚਦਾ ਇਹ ਤੰਦਰੁਸਤ ਰਹਿ ਕੇ ਕੰਮ ਚਾੜਨੇ ਸਿਰੇ ਤਿਆਰ ਕਰਕੇ ਐ ਪਰ ਹੋਰ ਦਾ ਹੋਰ ਹੀ ਹੋ ਜਾਏ ਭਾਣਾ ਦੇਖੋ ਸਿੱਟ ਦਾ ਰੱਬ ਬਿਮਾਰ ਕਰਕੇ ਭਾਣਾ ਦੇਖੋ ਰੱਬ ਸਿੱਟ ਦਾ ਬਿਮਾਰ ਕਰਕੇ ਬੰਦਾ ਸੋਚਦਾ ਹੈ ਨਫ਼ਾ ਖੱਟ ਲੈਣਾ ਵਿੱਚ ਦੇਸ਼ ਪ੍ਰਦੇਸ਼ ਵਪਾਰ ਕਰਕੇ ਜਗ੍ਹਾ ਨਫ਼ੇ ਦੀ ਆਣ ਪੈ ਜਾਏ ਘਾਟਾ ਦਿਨ ਕੱਟਣੇ ਪੈਣ ਲਚਾਰ ਕਰਕੇ ਜਗ੍ਹਾ ਨਫ਼ੇ ਦੀ ਆਣ ਪੈ ਜਾਏ ਘਾਟਾ ਦਿਨ ਕੱਟਣੇ ਪੈਣ ਲਚਾਰ ਕਰਕੇ ਬਹੁਤ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਨਾਲ ਨਾਲ ਬ੍ਰੇਕ ਲੈਣੀ ਹੈ ਬ੍ਰੇਕ ਤੋਂ ਫਿਰ ਹਾਜ਼ਰ ਹੁੰਦੇ ਹਾਂ ਕੋਸ਼ਿਸ਼ ਕਰਾਂਗੇ ਸਮਾਂ ਬਚਿਆ ਤਾਂ ਜ਼ਰੂਰ ਕਾਲਾਂ ਵੀ ਲਵਾਂਗੇ ਦੇਖਦੇ ਰਹੋ ਚਸ ਪੰਜਾਬੀ ਪ੍ਰੋਗਰਾਮ ਦਾ ਸਮਾਂ ਤਾਂ ਖਤਮ ਹੈ ਜੀ ਪਰ ਸਾਨੂੰ ਹੁਣੇ ਹੁਣੇ ਕਿਸੇ ਨੇ ਪ੍ਰੋਗਰਾਮ ਦੇਖ ਕੇ ਵੀਡੀਓ ਭੇਜੀ ਆ ਇੰਡੀਆ ਦੀ ਅਤੇ ਉਹ ਹੈਗਾ ਜੀ ਕਿ ਲਾਸ਼ਾਂ ਲੈ ਕੇ ਜਾ ਰਹੇ ਨੇ ਸੰਸਕਾਰ ਕਰਨ ਵਾਸਤੇ ਇਕੱਠੀਆਂ ਤਾਂ ਜਦੋਂ ਉਤਾਰ ਰਹੇ ਸੀਗੇ ਟਰੱਕ ਟਰੁੱਕ ਤੋਂ ਤਾਂ ਉਹ ਇੱਕ ਬੰਦਾ ਇੱਕ ਜਿੱਪ ਲਾਈ ਹੁੰਦੀ ਜਿਹੜੀ ਪੂਰੀ ਬੈਗ ਜਿਹੀ ਵਾਲੀ ਅਤੇ ਉਹਦੇ 'ਚ ਇੱਕ ਬੰਦਾ ਹਿੱਲਿਆ ਹਿੱਲਿਆ ਜਦੋਂ ਤਾਂ ਉਹ ਖੋਲ੍ਹ ਕੇ ਦੇਖੀ ਜਿੱਪ ਤਾਂ ਉਹ ਜਿੰਦਾ ਬੰਦਾ ਚੰਗਾ ਭਲਾ ਜਿੰਦਾ ਅਤੇ ਉਹਨੂੰ ਵੀ ਲਾਸ਼ਾਂ ਦੇ ਵਿੱਚ ਜਾ ਕੇ ਸਾੜਨ ਵਾਸਤੇ ਫੂਕਣ ਵਾਸਤੇ ਲੈ ਗਏ ਸੀਗੇ ਇਹ ਮੇਰੇ ਭਾਰਤ ਮਹਾਨ ਦੀਆਂ ਗੱਲਾਂ ਨੇ ਬਾਕੀ ਜਿਹੜੀ ਕਰੋਨਾ ਦੀ ਗੱਲ ਕਰੋਨਾ ਦੇਖੋ ਜੀ ਚਾਹੇ ਪ੍ਰਧਾਨ ਮੰਤਰੀ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਹੋਇਆ ਚਾਹੇ ਕਿਸੇ ਹੋਰ ਮੰਤਰੀ ਨੂੰ ਹੋਇਆ ਤਾਂ ਚਾਹੇ ਕਿਸੇ ਆਮ ਬੰਦੇ ਨੂੰ ਹੋਇਆ ਹੋਇਆ ਤਾਂ ਹੀ ਹੈ ਜਦੋਂ ਉਹਦੇ ਆਹ ਨਾਸਾ ਵੇਚਦੀ ਚਾਹੇ ਮੂੰਹ ਵੇਚਦੀ ਉਹ ਕੀਟਾਣੂ ਜੇ ਅੰਦਰ ਗਏ ਨੇ ਕਰੋਨਾ ਵਾਲੇ ਸੋ ਇਹ ਚੀਜ਼ ਦੀ ਧਿਆਨ ਰੱਖਣ ਦੀ ਲੋੜ ਹੈ ਓਵਰ ਕੌਨਫੀਡੈਂਸ ਹਮੇਸ਼ਾ ਮਾਰਦਾ ਅਤੇ ਚਾਹੇ ਟੀਕੇ ਲੱਗ ਵੀ ਗਏ ਆ ਤਾਂ ਵੀ ਸਾਨੂੰ ਧਿਆਨ ਰੱਖਣ ਦੀ ਲੋੜ ਹੈ ਉਮੀਦ ਕਰਦਾ ਅੱਜ ਦਾ ਪ੍ਰੋਗਰਾਮ ਵਧੀਆ ਲੱਗਿਆ ਹੋਊਗਾ ਈਮੇਲ ਕਰ ਸਕਦੇ ਹੋ jaggi@jasbroadcasting.com ਜਾਂ ਫਿਰ info@jasbroadcasting.com ਫੇਸਬੁੱਕ ਟਵਿੱਟਰ ਤੋਂ ਇਲਾਵਾ ਮੇਰਾ ਵਟਸਐਪ ਨੰਬਰ ਸਾਡਾ ਜਿਹੜਾ ਸਟੂਡੀਓ ਦਾ ਹੈਗਾ 7180884900 ਇਹਦੇ 'ਤੇ ਸਿਰਫ ਟੈਕਸਟ ਮੈਸੇਜ ਤੁਸੀਂ ਕਰ ਸਕਦੇ ਹੋ ਕੋਸ਼ਿਸ਼ ਕਰੀਦੀ ਹੈ ਜਵਾਬ ਵਾਪਸ ਦੇਣ ਦੀ ਕਈ ਵਾਰੀ ਰਹਿ ਵੀ ਜਾਂਦਾ ਪਰ ਤੁਹਾਡਾ ਸੁਨੇਹਾ ਸਾਡੇ ਤੱਕ ਪਹੁੰਚ ਜਾਂਦਾ ਇਸ ਤੋਂ ਅਗਲੀ ਗੱਲ ਮੇਰਾ ਸੈੱਲ ਨੰਬਰ ਤੁਹਾਡੇ ਕੋਲ ਹੈਗਾ 209-450-3320 ਇੱਥੇ ਵੀ ਸੰਪਰਕ ਕਰ ਸਕਦੇ ਹੋ ਕੋਈ ਈਵੈਂਟਸ ਜਿਵੇਂ ਅਮਰੀਕਾ ਦੇ ਵਿੱਚ ਕਾਫੀ ਖੁੱਲ੍ਹ ਗਈਆਂ ਨੇ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਸਟੋਕਟਨ ਜਿਹੜਾ ਹੈਗਾ ਸਭ ਤੋਂ ਪੁਰਾਣਾ ਗੁਰੂ ਘਰ ਹੈ
ਅਤੇ ਉੱਥੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 400ਵਾਂ ਪ੍ਰਕਾਸ਼ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ। ਕੀਰਤਨੀ ਜਿੱਥੇ ਆਉਣਗੇ, ਜਿੱਥੇ ਉੱਥੇ ਗੁਰੂ ਘਰ ਦੇ ਜਿਹੜੇ ਹਜ਼ੂਰੀ ਰਾਗੀ ਨੇ ਉਹ ਵੀ ਆਉਣਗੇ, ਅਤੇ ਨਾਲ ਦੀ ਨਾਲ ਭਾਈ ਪਿੰਦਰਪਾਲ ਸਿੰਘ ਜੀ ਜਿਹੜੇ ਹੈਗੇ ਨੇ, ਗਿਆਨੀ ਪਿੰਦਰਪਾਲ ਸਿੰਘ ਜੀ, ਉਹ ਕਥਾ ਕਰਨਗੇ 5 ਵਜੇ ਤੋਂ ਲੈ ਕੇ 6 ਵਜੇ ਤੱਕ, 1 ਘੰਟਾ। ਅਤੇ ਉਹ ਅਸੀਂ ਤੁਹਾਨੂੰ ਜਸ ਪੰਜਾਬੀ 'ਤੇ ਲਾਈਵ ਵੀ ਦਿਖਾਵਾਂਗੇ। ਸੋ ਦਰਸ਼ਨ ਤੁਸੀਂ ਆ ਕੇ ਗੁਰੂ ਘਰ ਆਓ, ਨਾਲੇ ਦਰਸ਼ਨ ਕਰੋ, ਨਾਲੇ ਖੁਸ਼ੀਆਂ ਪ੍ਰਾਪਤ ਕਰੋ, ਅਤੇ ਨਾਲੇ ਭਾਈ ਪਿੰਦਰਪਾਲ ਸਿੰਘ ਜੀ ਦੀ ਕਥਾ ਸੁਣੋ। ਅਖੀਰ ਦੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।